ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸਪੈਸ਼ਲ ਪ੍ਰੋਗਰਾਮ ਲੈ ਕੇ ਆਈ ਹਾਂ। ਆਈ ਨੋ ਆਈ ਸੇ ਦਿਸ ਅ ਲਾਟ ਬਟ ਕੁਝ ਇਹੋ ਜਿਹੇ ਮੌਕੇ ਮਿਲਦੇ ਹੈ ਸਾਨੂੰ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਅਸੀਂ ਸੈਲੀਬ੍ਰੇਟ ਕਰ ਸਕਦੇ ਹਾਂ, ਸਾਡੀ ਕਮਿਊਨਿਟੀ ਦੀ ਅਚੀਵਮੈਂਟਸ ਸੈਲੀਬ੍ਰੇਟ ਕਰ ਸਕਦੇ ਹਾਂ। ਅਸੀਂ ਇੱਕ ਮਾਣ ਅਤੇ ਸਨਮਾਨ ਮਹਿਸੂਸ ਕਰ ਸਕਦੇ ਹਾਂ ਕਿ ਭਾਵੇਂ ਸਾਡੀ ਕਮਿਊਨਿਟੀ ਜੋ ਇੱਥੇ ਵੀ ਵੱਸਦੀ ਹੈ, ਅਸੀਂ ਉਹ ਸਿੱਖ ਵੈਲਿਊਜ਼, ਉਹ ਪ੍ਰਿੰਸੀਪਲਸ ਨਹੀਂ ਭੁੱਲੇ ਜੋ ਸਾਡੇ ਗੁਰੂਆਂ ਨੇ ਸਾਨੂੰ ਦੱਸੇ ਸੀ ਕਿ ਤੁਸੀਂ ਸਰਬੱਤ ਦਾ ਭਲਾ ਕਰੋ, ਤੁਸੀਂ ਉਹਨਾਂ ਲਈ ਲੜੋ ਜਿਨ੍ਹਾਂ ਦੀ ਆਪ ਦੀ ਆਵਾਜ਼ ਨਹੀਂ ਹੈਗੀ, ਉਹਨਾਂ ਦੇ ਹੱਕਾਂ ਲਈ ਤੁਸੀਂ ਆਪ ਦੀ ਆਵਾਜ਼ ਚੁੱਕੋ। ਸੋ ਮੈਨੂੰ ਬਹੁਤ ਲਾਈਕ ਆਈ ਸੈਡ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਇੱਕ ਇਹੋ ਜਿਹੀ ਸੰਸਥਾ ਨੂੰ ਮਨਾ ਰਹੇ ਹਾਂ, ਸੈਲੀਬ੍ਰੇਟ ਕਰ ਰਹੇ ਹਾਂ, ਜਿਨ੍ਹਾਂ ਨੇ ਪਿਛਲੇ 25 ਸਾਲਾਂ ਤੋਂ ਜੋ ਸਾਡੇ ਗੁਰੂਆਂ ਦਾ ਹੁਕਮ ਸੀਗਾ ਉਹਨੂੰ ਪਿਛਲੇ 25 ਸਾਲਾਂ ਤੋਂ ਇੱਥੇ ਅਮਰੀਕਾ ਦੀ ਧਰਤੀ ਦੇ ਵਿੱਚ ਕਾਇਮ ਰੱਖਿਆ ਤੇ ਹਲੇ ਵੀ ਕਾਇਮ ਰੱਖ ਰਹੇ। ਪਲੀਜ਼ ਜੁਆਇਨ ਮੀ ਇਨ ਵੈਲਕਮਿੰਗ। ਤੁਸੀਂ ਇਸ ਸੰਸਥਾ ਦੇ ਨਾਲ ਕਾਫੀ ਵਾਕਿਫ ਹੋ, ਇਹ ਲਗਾਤਾਰ ਸਾਡੇ ਨਾਲ ਜੁੜਦੇ ਰਹਿੰਦੇ ਹੈ, ਵੱਖ-ਵੱਖ ਇਨੀਸ਼ੀਏਟਿਵਸ, ਪ੍ਰੋਗਰਾਮਸ, ਪ੍ਰੋਜੈਕਟਸ ਬਾਰੇ ਸਾਨੂੰ ਦੱਸਦੇ ਰਹਿੰਦੇ ਹੈ ਤੇ ਜਦੋਂ ਵੀ ਕਮਿਊਨਿਟੀ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਹੁੰਦੀ ਹੈ ਜਿਹਦੇ ਵਿੱਚ ਸਿੱਖ ਕੌਮ ਨੂੰ ਇਕੱਠੇ ਰਲ ਕੇ ਖੜੇ ਹੋਣ ਦੀ ਲੋੜ ਹੁੰਦੀ ਹੈ, ਇੱਥੇ ਦੇ ਸਿਸਟਮ ਦੇ ਵਿੱਚ ਜਾ ਕੇ ਅਗਵਾਈ ਕਰਨ ਦੀ ਲੋੜ ਹੁੰਦੀ ਹੈ, ਇੱਕ ਸੰਸਥਾ ਇਸ ਕੰਮ ਦੇ ਵਿੱਚ ਬਹੁਤ ਵੱਡੇ ਲੈਵਲ 'ਤੇ ਆਪ ਦਾ ਰੋਲ ਪਲੇ ਕਰ ਰਹੀ ਹੈ। ਇਹੀ ਸੰਸਥਾ ਨੂੰ ਅੱਜ ਅਸੀਂ ਮਨਾ ਰਹੇ ਹਾਂ, ਇਹਨਾਂ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਪਲੀਜ਼ ਜੁਆਇਨ ਮੀ ਇਨ ਵੈਲਕਮਿੰਗ ਦੀ ਟੀਮ of SALDEF। ਸਭ ਤੋਂ ਪਹਿਲੇ ਤਾਂ ਤੁਹਾਨੂੰ ਦੋਨਾਂ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। Asmita, so good to be here. So good to have you. Once again, sab to pehle ta I'd love to welcome both of you, Manjeet Singh ji, co-founder of SALDEF, and Kiran Kaur Gill, the current executive director of this wonderful organization. You know, ਜਦੋਂ ਅਸੀਂ SALDEF ਦੀ ਗੱਲ ਕਰਦੇ ਹਾਂ, ਲੋਕੀ familiar ਹੈਗੇ ਇਸ ਸੰਸਥਾ ਦੇ ਨਾਲ, but I don't think people understand that ਇਹ ਸੰਸਥਾ ਜਿਹਦੀ ਸ਼ਾਇਦ ਅੱਜ ਅਸੀਂ ਲਗਾਤਾਰ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਲੈ ਕੇ ਆਉਂਦੇ, ਤੁਹਾਡੀ ਖਬਰਾਂ ਸੁਣਦੇ ਹਾਂ, ਤੁਹਾਡੀ ਟੀਮ ਤੇ ਵੱਖ-ਵੱਖ ਇਨੀਸ਼ੀਏਟਿਵਸ ਦੇਖਦੇ ਹਾਂ, ਭਾਵੇਂ DC ਦੇ ਵਿੱਚ ਹੋਏ, ਕਿਸੇ ਵੀ ਸ਼ਹਿਰ ਦੇ ਵਿੱਚ ਜਦੋਂ ਕੋਈ ਹਾਦਸਾ ਹੁੰਦਾ ਹੈ, ਯੂ ਨੋ ਜਿਸ ਤਰ੍ਹਾਂ ਰੀਸੈਂਟਲੀ ਇੰਡੀਅਨੈਪੋਲਿਸ ਵਿੱਚ ਹੋਇਆ ਸੀ, ਉੱਥੇ ਤੁਹਾਡੀ ਟੀਮ ਪਹੁੰਚੀ ਸੀ। ਇਟ ਡਜ਼ਨਟ ਮੈਟਰ ਰੀਸੈਂਟਲੀ ਜਿੰਨੀ ਕਵਰੇਜ ਹੋ ਰਹੀ ਹੈ, ਐਜ਼ ਗ੍ਰੇਟ ਐਜ਼ ਦੈਟ ਇਜ਼, ਇਹ ਕੰਮ ਪਿਛਲੇ 25 ਸਾਲਾਂ ਪਹਿਲੇ ਸ਼ੁਰੂ ਹੋਇਆ ਸੀ। ਮਨਜੀਤ ਜੀ, ਯੂ ਆਰ ਵਨ ਆਫ ਦ co-founders। ਮੈਂ ਤੁਹਾਡੇ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਕਰਨਾ ਚਾਹਾਂਗੀ। Tell us about the beginning days. ਸਭ ਤੋਂ ਪਹਿਲੇ ਤਾਂ before we get to some of the work that you did once you founded the organization, ਸਾਨੂੰ ਇਹ ਦੱਸੋ ਕਿ ਕੀ ਉਹ motivation ਸੀਗੀ, ਕੀ ਹੋਇਆ ਕਿ ਤੁਹਾਡੇ ਜ਼ਿਹਨ ਦੇ ਵਿੱਚ ਇਹ ਖਿਆਲ ਆਇਆ ਕਿ ਨਹੀਂ, ਇਹੋ ਜਿਹੀ ਸੰਸਥਾ ਹੋਣੀ ਚਾਹੀਦੀ ਹੈ ਐਂਡ ਹੋਣੀ ਨਹੀਂ ਚਾਹੀਦੀ, ਅਸੀਂ ਆਪ ਇਹਨੂੰ ਬਣਾਵਾਂਗੇ। ਮਨਜੀਤ ਸਿੰਘ ਜੀ। ਥੈਂਕ ਯੂ ਅਸ਼ਮਿਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਤੁਸੀਂ ਇਸ ਸ਼ੋਅ ਤੇ ਬੁਲਾਇਆ ਤੇ ਮੌਕਾ ਦਿੱਤਾ ਜਾਣਕਾਰੀ SALDEF ਦੇ ਬਾਰੇ ਦੇਣ ਵਾਸਤੇ। ਤੇ ਮੇਨ ਮੋਟੀਵੇਸ਼ਨ ਇਹ ਸੀਗਾ ਕਿ 90s ਦੇ ਵਿੱਚ ਸਿੱਖਾਂ ਦਾ ਜੋ ਰੈਪੂਟੇਸ਼ਨ ਸੀਗਾ ਉਹ ਕਾਫੀ ਮਾੜਾ ਸੀਗਾ। ਇੰਡੀਆ ਵਿੱਚ ਤੇ ਹੈ ਹੀ ਸੀਗਾ ਮਾੜਾ, ਕਿਉਂਕਿ 80s ਵਿੱਚ ਜੋ ਹੋਇਆ ਉੱਥੇ 84 ਔਰ ਉਹਦੇ ਬਾਅਦ, ਤੇ ਉਹ ਇੱਥੇ ਵੈਸਟਰਨ ਮੀਡੀਆ ਵਿੱਚ ਵੀ ਪਹੁੰਚ ਚੁੱਕਾ ਸੀਗਾ ਜੀ। ਨਿਊਯਾਰਕ ਟਾਈਮਸ, ਵਾਸ਼ਿੰਗਟਨ ਪੋਸਟ, ਵਾਲ ਸਟਰੀਟ ਜਰਨਲ, ਅਗਰ ਤੁਸੀਂ ਇਹੋ ਜਿਹੇ ਅਗਰ ਪੇਪਰਸ ਵਿੱਚ ਆਰਟੀਕਲਸ ਪੜ੍ਹੋਗੇ ਸਿੱਖਾਂ ਬਾਰੇ, 10 ਵਿੱਚੋਂ 9 ਆਰਟੀਕਲਸ ਨੈਗੇਟਿਵ ਸੀਗੇ, ਜਾਂ ਉਹਦੇ ਗਲਤ ਇਨਫੋਰਮੇਸ਼ਨ ਸੀਗੀ ਜਾਂ ਨੈਗੇਟਿਵ ਰਿਪੋਰਟਿੰਗ ਸੀਗੀ। ਮੈਂ ਇੰਡੀਆ ਵਿੱਚ ਆਪਣੇ ਪਹਿਲੇ ਕਈ ਸਾਲਾਂ ਵਿੱਚ ਜਦ ਮੈਂ ਆਪਣਾ ਹੋਸ਼ ਆਈ, ਸਮਝਿਆ ਕਿ ਭਾਈ ਕੀ ਹੋ ਰਿਹਾ ਹੈ, ਦੇਖਿਆ ਸੀਗਾ ਕਿ ਉਹਦਾ ਕੀ ਨੁਕਸਾਨ ਹੁੰਦਾ ਹੈ ਇੱਕ ਕੌਮ ਦਾ। ਤੇ ਅਮਰੀਕਾ ਵਿੱਚ ਜਦ ਮੈਂ ਆਇਆ ਪੜ੍ਹਾਈ ਕਰਨ, ਆਈ saw ਕਿ ਉਹ ਸੇਮ ਗੱਲ ਇੱਥੇ ਹੋ ਰਹੀ ਹੈ ਤੇ I wanted to do something, ਕਿਉਂਕਿ ਮੈਨੂੰ ਪਤਾ ਹੈ ਮੈਂ ਜਦ ਇੰਡੀਆ 'ਚ ਉੱਥੇ ਕਾਲਜ 'ਚ ਪੜ੍ਹਦਾ ਸੀਗਾ, ਮੈਨੂੰ ਲੋਕੀ ਚੜਾਉਂਦੇ ਸੀਗੇ, ਛੇੜਦੇ ਸੀਗੇ, ਟੈਰਰਿਸਟ ਬੁਲਾਉਂਦੇ ਸੀਗੇ, ਖਾਲਿਸਤਾਨੀ ਬੁਲਾਉਂਦੇ ਸੀਗੇ, right? Everybody was called that, every Sikh man, even some women perhaps. I didn't want that to happen with the Sikh community in the US. ਤੇ ਉਹਨੂੰ ਕਾਊਂਟਰ ਕਰਨ ਲਈ ਅਸੀਂ ਸੋਚਿਆ ਕਿ ਸਭ ਤੋਂ ਪਹਿਲਾਂ ਤੇ ਮੀਡੀਆ ਨੂੰ ਅਸੀਂ ਕਾਊਂਟਰ ਕਰੀਏ ਕਿ ਤਾਂ ਕਿ
ਸਹੀ ਚੀਜ਼ ਸਿੱਖਾਂ ਬਾਰੇ ਲਿਖਣ, ਸਿਰਫ ਨੈਗੇਟਿਵ ਗੱਲਾਂ ਨਹੀਂ। ਸੋ ਦੈਟ ਵਾਸ ਵਨ ਮੋਟੀਵੇਸ਼ਨ। ਦੂਜਾ ਸੀਗਾ ਕਿ ਕਮਿਊਨਿਟੀ ਦੀ ਕੋਈ ਆਵਾਜ਼ ਹੋਵੇ। ਉਸ ਵੇਲੇ ਗੁਰਦੁਆਰਿਆਂ ਦੇ ਇਲਾਵਾ ਹੋਰ ਕੋਈ ਆਰਗੇਨਾਈਜੇਸ਼ਨ ਜਾਂ ਸੰਸਥਾ ਨਹੀਂ ਹੁੰਦੀ ਸੀ। So that was the primary motivation. जो जयदीप सिंह जो मेरे नाल co-founder सीगे, दोनों ने शुरू किया July of 96. Wow. So आज 20 साल पूरे हो गए ने। ते we are very very grateful. ਇਹ ਵਾਹਿਗੁਰੂ ਦੀ ਮਿਹਰ ਹੈ ਕਿ ਅਸੀਂ ਹੁਣ ਤੁਹਾਡੇ ਸਾਹਮਣੇ ਬੈਠੇ ਹਾਂ 25 ਸਾਲ ਬਾਅਦ। ਜੀ ਮਨਜੀਤ ਸਿੰਘ ਜੀ, ਤੁਸੀਂ ਉਸ ਡਿਸਕ੍ਰਿਮੀਨੇਸ਼ਨ ਦੀ ਗੱਲ ਕੀਤੀ ਜੋ 25-30 ਸਾਲਾਂ ਤੋਂ ਪਹਿਲੇ ਤੋਂ ਸਾਡੀ ਕਮਿਊਨਿਟੀ ਝੇਲ ਰਹੀ ਹੈ। ਮੈਂ ਤਾਂ ਇਹ ਵੀ ਕਹਾਂਗੀ ਕਿ ਜਦੋਂ ਤੋਂ ਸਾਡੀ ਕੌਮ ਇੱਥੇ ਪਹੁੰਚੀ ਹੈ, ਇਸ ਧਰਤੀ ਦੇ ਵਿੱਚ ਪਹੁੰਚੀ ਹੈ, ਅਮਰੀਕਾ ਦੇ ਸ਼ੋਰਸ 'ਤੇ ਲੈਂਡ ਕੀਤੀ ਹੈ, ਉਸ ਟਾਈਮ ਤੋਂ ਡਿਸਕ੍ਰਿਮੀਨੇਸ਼ਨ ਹੋ ਰਹੀ ਸੀ। ਗਦਰੀ ਬਾਬਿਆਂ ਦੇ ਟਾਈਮ ਤੋਂ ਡਿਸਕ੍ਰਿਮੀਨੇਸ਼ਨ ਹੋ ਰਹੀ ਸੀ। ਐਂਡ ਇਟਸ ਹਾਰਟ ਬ੍ਰੇਕਿੰਗ, ਇਟਸ ਸ਼ੌਕਿੰਗ ਕਿ ਹਲੇ ਵੀ ਆਈ ਮੀਨ ਟਿਲ ਡੇਟ ਸਾਡੇ ਬੱਚੇ ਇਸ ਚੀਜ਼ ਨੂੰ ਝੇਲ ਰਹੇ। ਭਾਵੇਂ ਤੁਸੀਂ ਬੁਲੀਇੰਗ ਵੇਖ ਲਓ, ਭਾਵੇਂ ਤੁਸੀਂ ਹੇਟ ਕ੍ਰਾਈਮ ਇਨਸੀਡੈਂਟਸ ਵੇਖ ਲਓ, ਜਾਨਾਂ ਵੀ ਜਾਂਦੀਆਂ ਇਹਦੇ ਕਰਕੇ। I want to draw attention to the name of this organization, Sikh American, ਕਿਉਂਕਿ ਅਸੀਂ ਇੱਥੇ ਵੀ ਵਸਦੇ ਹਾਂ, ਲੀਗਲ ਡਿਫੈਂਸ ਐਂਡ ਐਜੂਕੇਸ਼ਨ ਫੰਡ। ਇਹਦੇ ਵਿੱਚ ਜੋ ਸਾਡੇ ਕਾਨੂੰਨੀ ਹੱਕ ਹੈਗੇ ਤੇ ਜੋ ਇੱਥੇ ਐਜੂਕੇਸ਼ਨ ਦੀ ਲੋੜ ਹੈਗੀ, ਜਾਣਕਾਰੀ, ਅਵੇਅਰਨੈਸ, ਉਸ ਇਗਨੋਰੈਂਸ ਨੂੰ ਹਟਾਉਣ ਦੀ ਲੋੜ ਹੈਗੀ, ਇਹ ਚੀਜ਼ਾਂ ਨੂੰ ਰਲ ਕੇ ਤੁਸੀਂ ਇਸ ਸੰਸਥਾ ਦਾ ਨਾਮ ਚੁਣਿਆ। What were some of the first few years like ਜੋ ਤੁਸੀਂ ਇਹਦੇ ਉੱਤੇ ਕੰਮ ਸ਼ੁਰੂ ਕੀਤਾ? ਸੋ ਪਹਿਲਾਂ ਸਾਡੇ ਪਹਿਲੇ 5 ਸਾਲ ਸਾਡੇ ਦੋ ਚੀਜ਼ਾਂ ਤੇ ਫੋਕਸ ਸੀਗੇ। ਪਹਿਲਾਂ ਤਾਂ ਸੀਗਾ ਕਿ ਮੀਡੀਆ ਵਿੱਚ ਜੋ ਵੀ ਬਾਇਸ ਇਨਫੋਰਮੇਸ਼ਨ ਸੀਗੀ ਉਹਨੂੰ ਕਰੈਕਟ ਕਰੀਏ। ਐਂਡ ਮੈਂ ਫਖਰ ਨਾਲ ਕਹਿ ਸਕਦਾ ਕਿ ਉਸ 5 ਸਾਲ ਦੇ ਦੌਰਾਨ ਬਾਈ ਦ ਟਾਈਮ ਵੀ ਰੀਚ 2000 the tables had flipped। ਮਤਲਬ ਜਿੱਥੇ ਪਹਿਲੇ 10 ਵਿੱਚੋਂ 9 ਨੈਗੇਟਿਵ ਖਬਰਾਂ ਆਉਂਦੀਆਂ ਸੀ, ਹੁਣ 10 ਵਿੱਚੋਂ 8 ਪੋਜ਼ਿਟਿਵ ਖਬਰਾਂ ਆਉਂਦੀਆਂ ਸੀਗੀਆਂ। ਇਸ ਤਰ੍ਹਾਂ ਕੋਈ ਪੇਪਰ ਜਾਂ ਨਿਊਜ਼ਪੇਪਰ ਆਰਟੀਕਲ, ਰੇਡੀਓ ਸ਼ੋ, ਟੀਵੀ ਸ਼ੋ ਨਹੀਂ ਸੀਗਾ ਜਿੱਥੇ ਕਿਸੇ ਸਿੱਖਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਹੋਵੇ ਔਰ ਅਸੀਂ ਉਹਨਾਂ ਨਾਲ ਕੋਰਸਪੌਂਡ ਨਹੀਂ ਕੀਤਾ ਹੋਵੇ। ਜਿੱਥੇ ਉਹਨਾਂ ਨੇ ਸਹੀ ਗੱਲ ਦੱਸੀ ਸੀਗੀ ਅਸੀਂ ਉਹਨਾਂ ਨੂੰ ਸ਼ਾਬਾਸ਼ੀ ਦਿੱਤੀ, ਜਿੱਥੇ ਉਹਨਾਂ ਨੇ ਗਲਤ ਚੀਜ਼ ਦੱਸੀ ਸੀਗੀ ਉੱਥੇ ਅਸੀਂ ਉਹਨਾਂ ਨੂੰ ਸਹੀ ਇਨਫੋਰਮੇਸ਼ਨ ਦਿੱਤੀ ਔਰ ਕਿਹਾ ਕਿ ਅਗਲੀ ਵਾਰੀ ਮੇਕ ਅ ਕਰੈਕਸ਼ਨ, ਅਗਲੀ ਵਾਰੀ ਇਸ ਗੱਲ ਦਾ ਧਿਆਨ ਰੱਖਣਾ। So we started developing that relationship and that capacity. The second thing ਸਾਡਾ ਫੋਕਸ ਸੀਗਾ ਕਿ ਕਮਿਊਨਿਟੀ ਦੇ ਵਿੱਚ ਲੋਕਾਂ ਨੂੰ ਕੋਈ ਰਿਸੋਰਸ ਨਹੀਂ ਸੀਗਾ ਜਿੱਥੇ ਉਹ ਜਾ ਸਕਣ ਅਗਰ ਉਹਨਾਂ ਨੂੰ ਕੰਮ ਤੇ ਸਕੂਲ ਵਿੱਚ ਕੋਈ ਡਿਸਕ੍ਰਿਮੀਨੇਸ਼ਨ ਹੋਵੇ, ਹਰਾਸਮੈਂਟ ਹੋਵੇ। So we were the first organization which started a free legal aid clinic. Which ਮੈਨੂੰ ਯਾਦ ਹੈ we brought together about 20 to 25 Sikh attorneys and established a Sikh legal network ਜਿੱਥੇ ਅਸੀਂ free pro bono community ਨੂੰ legal advice ਦਿੰਦੇ ਸੀਗੇ। ਐਂਡ ਸਾਡਾ ਫਰਸਟ ਕੇਸ ਸੀਗਾ ਇੱਕ ਹਾਦਸਾ ਹੋਇਆ ਓਹਾਇਓ ਵਿੱਚ ਜਿੱਥੇ ਉੱਥੇ ਕਲੀਵਲੈਂਡ ਦੇ ਗ੍ਰੰਥੀ ਸਾਹਿਬਾਨ ਮਾਈਨਰ ਫੈਂਡਰ ਬੈਂਡਰ ਐਕਸੀਡੈਂਟ ਹੋਇਆ। ਪੁਲਿਸ ਆਈ, ਪੁਲਿਸ ਨੇ ਉਹਨਾਂ ਦੀ ਕਿਰਪਾਨ ਵੇਖੀ ਤੇ ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰ ਲਿਆ। ਮਾਈ ਗॉड। ਦੈਟ ਵਾਸ ਆਵਰ ਫਰਸਟ ਲੀਗਲ ਰਿਪਰੈਜ਼ੈਂਟੇਸ਼ਨ ਜਿੱਥੇ ਅਸੀਂ ਉਹਨਾਂ ਨੂੰ ਪੁਲਿਸ ਨੂੰ ਕੰਟੈਕਟ ਕੀਤਾ ਔਰ ਉਹਨਾਂ ਨੂੰ ਦੱਸਿਆ ਕਿ ਭਾਈ ਇਹ ਕੌਣ ਹੈਗੇ ਨੇ, ਇਹਨਾਂ ਨੇ ਕਿਉਂ ਕਿਰਪਾਨ ਪਾਈ ਸੀਗੀ। ਐਂਡ ਹੀ ਵਾਸ ਰਿਲੀਜ਼ਡ ਐਂਡ no charges were brought against him. So those were the two main areas of focus in the first 5 years. ਜੀ ਮਨਜੀਤ ਸਿੰਘ ਜੀ, you know, it's really good to hear ਕਿ ਜੋ ਇਹ efforts, ਜੋ ਇਹ initiative ਤੇ ਮੈਂ ਇਹਨੂੰ ਇੱਕ ਕਿਸਮ ਦਾ ਮਿਸ਼ਨ ਕਹਾਂਗੀ ਤੁਸੀਂ ਤੇ ਜੈਦੀਪ ਜੀ ਦੇ ਜ਼ਹਿਨ ਦੇ ਵਿੱਚ ਆਇਆ, ਤੁਸੀਂ ਉਹਦੇ ਤੇ ਕੰਮ ਸ਼ੁਰੂ ਕੀਤਾ prior to 9/11 because 9/11 ਇੱਕ ਇਹੋ ਜਿਹਾ ਟਰਨਿੰਗ ਪੁਆਇੰਟ ਸੀਗਾ ਜਿੱਥੇ ਸਾਡੀ ਸਾਰੀ ਕਮਿਊਨਿਟੀ ਨੂੰ ਇੱਕਦਮ ਅਹਿਸਾਸ ਹੋਇਆ ਕਿ ਇੰਨੀ ਜ਼ਿਆਦਾ ਇਗਨੋਰੈਂਸ ਹਲੇ ਵੀ ਹੈਗੀ ਕਿ ਸਾਨੂੰ ਪਤਾ ਹੈ ਅਸੀਂ 100 ਤੋਂ ਵੱਧ ਸਾਲਾਂ ਤੋਂ ਇੱਥੇ ਵਸਦੇ ਹਾਂ ਬਟ ਹੋਰਾਂ ਨੂੰ ਨਹੀਂ ਪਤਾ ਅਸੀਂ ਕੌਣ ਆ ਐਂਡ ਬਹੁਤ ਕੰਮ ਕਰਨਾ ਜ਼ਰੂਰੀ ਹੈ। 9/11 ਤੋਂ ਬਾਅਦ ਕਾਫੀਆਂ ਨੇ ਇਹਦੇ ਉੱਤੇ ਕੰਮ ਸ਼ੁਰੂ ਕੀਤਾ ਬਟ ਤੁਹਾਡਾ ਕੰਮ 9/11 ਤੋਂ ਪਹਿਲੇ ਸ਼ੁਰੂ ਹੋਇਆ ਸੀ। However, Kiran, you know, you are the current executive director. You're doing a fantastic job, first of all. You know, thank you so much. Jado vi tuade naal kam karan da mauka milda hai. I personally, you know, I really look forward to it. It's great seeing you at various events and community nu tusi hamesha support karde ho.
9/11 ਤੋਂ ਬਾਅਦ ਲੇਕਿਨ ਕਿਸ ਤਰ੍ਹਾਂ ਦਾ ਸ਼ਿਫਟ ਹੋਇਆ ਖਾਸ ਕਰਕੇ ਇਸ ਸੰਸਥਾ ਦੇ ਗੋਲ ਤੇ ਮਿਸ਼ਨ ਦੇ ਵਿੱਚ what kind of work if you can tell us from 9/11 2001 to today 20 years later what were some of the big milestones that SALDEF can be proud of? Absolutely. So first of all, thank you so much for having me here today. I just want to say, my path to SALDEF came through community activism and I actually started off as a volunteer for one of SALDEF's flagship programs. You mentioned education, and I was a volunteer that did the law enforcement training for sick awareness in New Jersey, which we ended up doing that training for multiple police departments, and finally for the Attorney General's office, which was required training for all police officers throughout New Jersey. And as Manjeet mentioned, I think there was a number of issues that we saw after 9/11. The hate crimes was one of them. We saw, a spike in hate crimes against our community. There was a need for legal services, and there was a need for training and education for law enforcement, for TSA. A lot of our community experienced racial profiling through TSA. SALDEF currently works with TSA to this day to make sure they understand our articles of faith, who we are, make sure that we're treated with respect, and that our articles of faith are, treated in the way that they should be, and that we don't have issues going through security. We also train FBI. I did a training actually this summer in Louisville, Kentucky, but it had members of the FBI out of the Indiana department, out of the Midwest. Wow. It was incredibly important as they were investigating what had happened at the FedEx facility, that they understood our community, the experiences that we've gone through over the last 20 years, what we're seeing, what the experiences were like on the ground. And I think to me, one of the things that I find so incredible at SALDEF, I came on board as executive director 2 years ago, is the legacy that it has here in DC. And it's just an organization that has a credible voice and can be a credible voice for the Sikh American community. I was fortunate enough to attend and be invited to a meeting with Asian American leaders earlier this summer with the president and the vice president of the United States. And they wanted to hear from our community, what were our experiences? Wow. What are we going through? I mean, we look at what has transpired over the last 20 years after 2001, early years where people were trying to understand what are our experiences, what is the community going through, and not hearing our voice, to having a actual physical seat at the table with the President of the United States. Wow. And many of the recommendations in that meeting that I shared were implemented. In fact, I got a call from somebody at the FBI about 2 days later about that meeting. And I think that is something that is unique to SALDEF. And I feel so proud to be part of this organization. And I know we'll get into this later, but maybe I'll just throw this out now. A number of our programs, I think another thing I find so unique about SALDEF is not only is it a credible voice for our community, the relationships that it has with government agencies, with the White House, with Congress. We've provided testimony to Congress recently on censorship and misinformation in regards to our community, on the farmers' protest and the like. Unfortunately, we see that still going on with some of the issues that our community is dealing with. But I think the other thing I find so fascinating is that SALDEF through the years has been able to develop this incredible ecosystem of community advocates. Whether it's me coming on board as a volunteer or programs like Sick Lead, where we see young Sikh Americans doing advocacy, doing civic engagement, getting involved. I think that to me is such a special part of SALDEF and something that makes me, proud to be part of this organization and so excited for the future. I know Kiran, you said so much. I'm happy. I think the one thing that stood out the most to me, ਜਿਹਦੀ ਕੁਝ pictures ਵੀ ਅਸੀਂ ਹੁਣੇ ਦਿਖਾ ਰਹੇ ਸੀ, you at the White House, at the table with the President of the United States, with other members of our community as well, other leaders and various other ethnic communities, but
ਅਸੀਂ ਤਾਂ ਤੁਹਾਡੀ ਗੱਲ ਕਰ ਰਹੇ ਹਾਂ, and I'm so glad. That was a real moment of pride. I think ਮਨਜੀਤ ਜੀ ਤੁਸੀਂ ਤੇ ਜੈਦੀਪ ਜੀ ਜਦੋਂ ਇਸ ਸੰਸਥਾ ਨੂੰ ਸ਼ੁਰੂ ਕੀਤਾ ਹੋਣਾ, I don't know if you thought that one day your executive director would be sitting at the table with the President of the United States and offering, you know, suggestions and insight that would be taken down, would be implemented in some form or another. You know, Kiran, one of our favorite things to mention in this show when we talk about politics, especially the political system here, is, you know, if you're not at the table, then you're on the menu, right? And finally, after all these years, it seems that we are making room for ourselves at the table and our voices being heard. It's so great to hear this. But like, ਇਹੋ ਜਿਹਾ ਜੋ ਕੰਮ ਹੈਗਾ, ਤੁਸੀਂ ਦੋਨੋਂ ਸਾਨੂੰ ਬਹੁਤ ਇੱਕ ਹਾਈ ਲੈਵਲ, ਇੱਕ ਇਤਿਹਾਸਿਕ ਤੌਰ ਤੇ ਵੀ ਦੱਸਿਆ ਸੰਸਥਾ ਦਾ ਕੀ ਮਿਸ਼ਨ ਹੈ, ਤੇ ਅੱਜ ਕਿਸ ਤਰ੍ਹਾਂ ਦੀ ਅਕੰਪਲਿਸ਼ਮੈਂਟਸ, ਕਿਸ ਤਰ੍ਹਾਂ ਦੇ ਮੁਕਾਮ ਤੱਕ ਅਸੀਂ ਪਹੁੰਚੇ ਹਾਂ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ. But I want to kind of get into the nitty-gritty of it, right? So you have amazing programs. One of my favorite, I was telling you guys, is this Sikh Lead program, for example. I want to talk to other team members from SALDEF. I want to thank you, both of you, for taking the time and joining us. And most importantly, मैं ਤੁਹਾਨੂੰ ਸਾਰਿਆਂ ਨੂੰ, SALDEF ਦੀ ਪੂਰੀ ਟੀਮ ਨੂੰ, past, present and future, I want to wish you guys a very happy 25th anniversary. Amazing job. ਇੱਕ ਵਾਰੀ ਫਿਰ ਮੈਂ viewers ਨੂੰ ਦੱਸਣਾ ਚਾਹੁੰਦੀ ਹਾਂ, Sikh American Legal Defense and Education Fund ਆਪ ਦੀ 25 ਸਾਲਾਂ ਦੀ ਸਾਲਗਿਰਾ ਮਨਾ ਰਿਹਾ ਹੈ. Congratulations, ਤੁਸੀਂ ਵਧਾਈਆਂ ਦੇ ਪਾਤਰ ਹੈਗੇ. Thank you for joining us, both of you. We'll let you get back to your busy schedules. Have a good rest of your evening. Sat Sri Akal. Thank you, Sat Sri Akal. Thank you, Sat Sri Akal. ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਪ੍ਰੋਗਰਾਮ ਦੇ ਵਿੱਚ SALDEF ਸੰਸਥਾ ਦੇ 25 ਸਾਲਾਂ ਅਸੀਂ ਮਨਾ ਰਹੇ ਹਾਂ, ਬਿਕੋਜ਼ ਇਸ ਸੰਸਥਾ ਨੇ ਕੌਮ ਲਈ ਕੀ ਕੁਛ ਕੀਤਾ ਹੈ, ਇਹਨੂੰ ਰੈਕਗਨਾਈਜ਼ ਕਰਨਾ ਜ਼ਰੂਰੀ ਹੈ, ਇਹਨੂੰ ਸਮਝਣਾ ਜ਼ਰੂਰੀ ਹੈ, ਤਾਂ ਕਿ ਇਹੋ ਜਿਹਾ ਕੰਮ ਅੱਗੇ ਹੋਰ ਵਧੇ. ਇਹਨੇ ਸਾਡੀ ਸਾਰਿਆਂ ਦੀ ਸਪੋਰਟ ਦੇ ਨਾਲ ਹੁੰਦਾ ਹੈ, ਬਟ ਸਪੋਰਟ ਤੋਂ ਪਹਿਲੇ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ. ਇਸ ਸੰਸਥਾ ਦੇ ਹੋਰ ਟੀਮ ਮੈਂਬਰ ਸਾਡੇ ਨਾਲ ਜੁੜਨਗੇ, ਤੁਸੀਂ ਵੀ ਇਸ ਤਰ੍ਹਾਂ ਜੁੜੇ ਰਹੋ. ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ. ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਸਵਾਗਤ ਕਰਦੇ ਹਾਂ. ਤੁਸੀਂ ਵੇਖ ਰਹੇ ਹੋ ਸਾਡਾ ਸਪੈਸ਼ਲ ਪ੍ਰੋਗਰਾਮ. ਅਸੀਂ ਮਨਾ ਰਹੇ ਹਾਂ 25th anniversary SALDEF ਸੰਸਥਾ ਦੀ, Sikh American Legal Defense and Education Fund. ਇਹ ਸੰਸਥਾ ਪਿਛਲੇ 25 ਸਾਲਾਂ ਤੋਂ ਨਾ ਕਿ ਸਿਰਫ ਸਾਡੀ ਕਮਿਊਨਿਟੀ ਦੀ ਜਗ੍ਹਾ ਇਸ ਮੁਲਕ 'ਚ ਬਣਾ ਰਹੀ ਹੈ, ਬਟ ਮੈਨੂੰ ਇੰਨੀ ਖੁਸ਼ੀ ਨਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਜੋ ਕੰਮ 25 ਸਾਲਾਂ ਪਹਿਲੇ ਸ਼ੁਰੂ ਹੋਇਆ ਸੀ, ਉਹ ਗਾਂ ਅਗਲੇ 25 ਸਾਲਾਂ ਦੇ ਵਿੱਚ ਕਿੱਥੇ ਜਾ ਰਿਹਾ ਹੈ, ਇਹਦੀ ਅਸੀਂ ਹੁਣ ਗੱਲ ਕਰਨ ਜਾ ਰਹੇ ਹਾਂ. ਸਾਡੀ ਅਗਲੀ ਜਨਰੇਸ਼ਨ ਦੀ ਗੱਲ ਕਰਨ ਜਾ ਰਹੇ ਹਾਂ, ਐਂਡ ਜਿੱਥੇ ਸਾਡਾ ਸਿੱਖ ਇਤਿਹਾਸ ਇਸ ਮੁਲਕ ਦੇ ਵਿੱਚ ਜੰਮਿਆ ਹੋਇਆ ਹੈ, ਜੋ ਇਤਿਹਾਸ ਹਲੇ ਬਣਨਾ ਹੈ, ਉਹਦੀ ਗੱਲ ਕਰਨ ਜਾ ਰਹੇ ਹਾਂ. ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ. ਬ੍ਰਿੰਗਿੰਗ ਔਨ ਦ ਨੈਕਸਟ ਗਰੁੱਪ of SALDEF members, ਮੈਂ ਕਹਾਂਗੀ team members, ਜਿਨ੍ਹਾਂ ਦੇ ਕਰਕੇ ਸੰਸਥਾ ਕਿੰਨੀ ਅੱਗੇ ਵਧ ਰਹੀ ਹੈ. Please join me in welcoming our panelists. ਸਭ ਤੋਂ ਪਹਿਲੇ ਤੁਹਾਨੂੰ ਸਾਰਿਆਂ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ. ਸਤਿ ਸ਼੍ਰੀ ਅਕਾਲ. What a wonderful group we have here. मैं सारे ਨੂੰ introduce कराना चाहती हूँ. It's a really diverse, मैं कहूँगी पूरे nation wide तो एक group सारे नाल जुड़िया होया है. Starting from our own East Coast, Puneet Kaur ji joining us from New Jersey. ਤੁਸੀਂ Sikh Lead program ਦੇ manager ਹੈਗੇ. Sikh Lead, of course, ਇਸ program ਬਾਰੇ ਅਸੀਂ ਥੋੜੀ ਜਿਹੀ ਗੱਲ ਪਿਛਲੇ segment 'ਚ ਵੀ ਕੀਤੀ. We're going to get all the details on it. And Sikh Lead ਦਾ ਜੋ program ਹੈਗਾ, ਉਹਦੇ ਦੋ alumni ਸਾਡੇ ਨਾਲ ਜੁੜੇ ਹਨ. ਤੇਜਪਾਲ Singh Banwal from California, and Ekjot Roop Kaur, who is currently in Kansas. So pura matlab Midwest California tak representation hai. And of course joining us once again, so good to have you back, Kavneet Singh ji, co-founder of SALDEF. Welcome back to the program. Kavneet ji, ਤੁਹਾਡੇ compatriot cohort Manjeet Singh ji ne ਪਿਛਲੇ segment ਸਾਨੂੰ ਬਹੁਤ ਇੱਕ ਪਰਸਪੈਕਟਿਵ ਦੱਸਿਆ ਕਿ ਕਿਸ ਤਰ੍ਹਾਂ ਇਸ ਸੰਸਥਾ ਦੀ ਸ਼ੁਰੂਆਤ 25 ਸਾਲਾਂ ਪਹਿਲੇ ਹੋਈ ਸੀ. ਬਟ ਇਟ ਵਾਜ਼ਨਟ ਆਲਵੇਜ਼ ਸੋ ਈਜ਼ੀ, ਰਾਈਟ? ਅੱਜ ਜਦੋਂ ਅਸੀਂ ਕਿੰਨੇ ਖੁਸ਼ੀ ਦੇ ਨਾਲ, ਕਿੰਨੇ ਮਾਣ ਦੇ ਨਾਲ ਇਨ ਬੱਚਿਆਂ ਦੀ ਤਰੱਕੀ ਦੀ ਗੱਲ ਕਰਦੇ ਹਾਂ, ਇਸ ਸੰਸਥਾ ਦੀ, ਇਸ ਸਿੱਖ ਲੀਡ ਪ੍ਰੋਗਰਾਮ ਦੇ ਬਾਰੇ ਗੱਲ ਕਰਦੇ ਹਾਂ, ਇਟ ਵਾਜ਼ਨਟ ਆਲਵੇਜ਼ ਯੂ ਨੋ ਦੈਟ ਈਜ਼ੀ. ਸੋ ਮੈਂ ਚਾਹਾਂਗੀ ਥੋੜ੍ਹਾ ਜਿਹਾ ਤੁਸੀਂ ਸਾਨੂੰ ਜੋ ਤੁਹਾਡਾ ਐਕਸਪੀਰੀਅੰਸ, ਜੋ ਤੁਸੀਂ ਇਸ ਜਰਨੀ ਵਿੱਚ ਵੇਖਿਆ,
ਦੇਖਿਆ SALDEF ਦੀ ਜੋ ਜਰਨੀ ਸੀ ਖਾਸ ਕਰਕੇ 9/11 ਤੋਂ ਬਾਅਦ what were some of the struggles that you guys had to overcome to make sure ਕਿ ਅੱਜ ਜਿੱਥੇ ਇਹ ਸੰਸਥਾ ਪਹੁੰਚੀ ਹੈ ਕਿ ਤੁਸੀਂ ਉੱਥੇ ਪਹੁੰਚ ਸਕੋ? Right. Thank you so much, Hashmita Panji. Sat Sri Akal again. Wonderful to see you. I think you hit that right on the head. ਜਦੋਂ 9/11 ਹੋਇਆ ਸੀ ਸਾਡੇ community ਦਾ ਕੋਈ infrastructure really ਨਹੀਂ ਸੀ. ਇੱਕ ਸਿੱਖ organization ਸੀਗੀ ਉਸ ਵੇਲੇ SALDEF, ਉਸ ਵੇਲੇ smart ਸਨ, and we very quickly realized that ਬੜੇ gaps ਹੈਗੇ ਨੇ ਸਾਡਾ community ਵਿੱਚ, ਜੋ civil rights ਦੇ ਬਾਰੇ ਚ, ਜੋ school education, ਦੋ ਕਿਰਪਾਨ ਦੀ ਅਵੇਅਰਨੈਸ, ਦਸਤਾਰ ਦੀ ਅਵੇਅਰਨੈਸ, workplace discrimination, ਬੜੀ ਚੀਜ਼ਾਂ ਸੀ। And I think very quickly ਉਸ ਤੋਂ ਬਾਅਦ ਅਸੀਂ ਅਡਾਪਟ ਕੀਤੇ ਤੇ ਅਸੀਂ ਐਜੂਕੇਟ ਕਿਸ ਤਰ੍ਹਾਂ ਕਰਨੇ, ਬਹੁਤ ਸਾਡੇ ਸਿੱਖ ਤੇ ਪੰਜਾਬੀ ਕਮਿਊਨਿਟੀ ਦੇ ਬਾਰੇ ਤੇ ਉਹਦੇ ਰਾਈਟਸ ਕੀ ਹੈ ਤੇ ਉਹ ਕਿਸ ਤਰੀਕਾ ਦੇ ਨਾਲ ਉਹਦੇ ਰਾਈਟਸ ਪ੍ਰੋਟੈਕਟ ਕਰ ਸਕਦੇ ਹਨ, ਤੇ then ਦੂਜੇ ਆਊਟਸਾਈਡ ਕਮਿਊਨਿਟੀ ਦੇ ਨਾਲ ਅੰਡਰਸਟੈਂਡਿੰਗ ਸਿੱਖ ਕੌਣ ਹੈ, law enforcement ਦੇ ਨਾਲ ਅੰਡਰਸਟੈਂਡਿੰਗ ਸਿੱਖ ਕੌਣ ਹੈ, ਅਸੀਂ ਦਸਤਾਰ ਤੇ ਕਿਰਪਾਨ ਤੇ ਅਸੀਂ ਸਾਰੇ ਕਕਾਰ ਕਿਉਂ ਪਾਉਂਦੇ and what they mean. So most notably in Albany just before 9/11 we had a Granthi Saab who was stopped and actually detained because he had his kirpan. And SALDEF engaged to make sure that this was dismissed, and we have great case law now because of this wonderful instance. So ਉਸ ਤੋਂ ਬਾਅਦ I think what you've seen is remarkable achievements by the community. So among those are in education. We can think of, we've educated probably over 60,000 TSA screeners. So ਤੁਸੀਂ ਸੋਚੋ 9/11 ਤੋਂ ਬਾਅਦ and today, ਜਦੋਂ you would go through an airport screener, what was the level of scrutiny that you faced then ਤੇ ਅੱਜ? And part of that reason that you have a better experience is SALDEF TSA the ਨਾਲ training curriculum ਬਣਾਇਆ ਸੀ, that every single TSA screener has to go through that. So ਮੈਂ travel ਬਹੁਤ ਕਰਦਾ ਸੀ pandemic ਤੋਂ ਪਹਿਲਾਂ, and invariably ਹਰ ਮਹੀਨੇ I would get I know about math 6 ਦੇ ਬਾਰੇ ਚ ਪਤਾ ਹੈ, I know about your ਕੜਾ, ਤੇ ਮੈਨੂੰ ਪੁੱਛਿਆ how did you learn? ਮੈਂ ਵੀਡੀਓ ਦੇਖਿਆ ਸੀ, ਬਹੁਤ ਵਧੀਆ ਵੀਡੀਓ ਸੀ, and I said yeah, great, and I walk off, but feeling that sense of pride that we impacted the community in such a dramatic way. So I think that education really was the biggest thing that the organization took a focus on to make sure that we could help drive the community forward. I'm so glad ਕਿ ਤੁਸੀਂ ਇਹ ਖਾਸ ਕਰਕੇ ਇਹ ਸਟੋਰੀ ਸਾਡੇ ਨਾਲ ਸ਼ੇਅਰ ਕੀਤੀ ਹੈ। ਜੋ ਇਹ ਐਕਸਪੀਰੀਅੰਸ ਹੈਗਾ ਅੱਜ, ਜੋ ਮੈਂ ਲਗਜ਼ਰੀ ਕਹਾਂਗੀ ਇਹਨੂੰ, ਇਟ ਇਜ਼ ਅ ਲਗਜ਼ਰੀ। ਕੋਈ ਵੀ ਹੱਕ ਜਦੋਂ ਤੁਸੀਂ ਲੜ ਕੇ ਲੈਂਦੇ ਹੋ ਉਹ ਇੱਕ ਲਗਜ਼ਰੀ ਬਣ ਜਾਂਦਾ ਹੈ ਉਹਨਾਂ ਲਈ ਜਿਨ੍ਹਾਂ ਨੂੰ ਉਸ ਹੱਕ ਲਈ ਲੜਾਈ ਨਹੀਂ ਕਰਨੀ ਪਈ। ਬਟ by talking about it, by reminding our next generation ਕਿ ਇਸ ਹੱਕ ਦੀ ਅੱਜ ਜੋ ਲਗਜ਼ਰੀ ਤੁਸੀਂ ਇੰਜੋਏ ਕਰ ਰਹੇ ਹੋ ਉਹਦੇ ਲਈ ਲੜਾਈ ਲੜੀ ਗਈ ਸੀ, ਕਿ ਜੋ ਅੱਜ TSA ਤੁਹਾਨੂੰ ਤੁਹਾਡੇ ਪੱਗ ਨੂੰ ਇੱਕ ਮਾਣ ਦੇ ਨਾਲ, ਇੱਕ ਰਿਸਪੈਕਟ ਦੇ ਨਾਲ ਟਰੀਟ ਕਰਦੀ ਹੈ, ਤੁਹਾਡੇ ਕੜੇ ਨੂੰ, ਤੁਹਾਡੇ ਕਿਰਪਾਨ ਨੂੰ ਉਹ ਇੱਕ ਵੈਪਨ ਦੀ ਤਰ੍ਹਾਂ ਨਹੀਂ ਵੇਖਦੇ, ਉਹਦੇ ਪਿੱਛੇ ਕੀ ਹਾਰਡ ਵਰਕ ਹੋਇਆ ਹੈ, ਜਿਹਦੇ ਵਿੱਚ SALDEF ਦੀ ਇਹ ਮੈਂ ਕਹਾਂਗੀ ਜੋ ਇਨਵੋਲਵਮੈਂਟ ਰਹੀ ਹੈ ਖਾਸ ਕਰਕੇ TSA ਦੇ ਨਾਲ, it has been instrumental. I'm so glad you shared that. Once again, education is literally in the name of this organization. So I'm so glad that you see education di gal kare, because I want to take the conversation now over to our young panelists jo sanu join kar rahe hai. You guys are doing wonderful things, and edi vi gal, edi jankari detail de vich tod to main zarur puchangi, but ud to pehle Kavneet ji, once you got, you were working and had streamlined some of the civil rights work, jo hale vi chal rahe hai, ਭਾਵੇਂ ਉਹ bullying ਦੇ cases ਹੋਣ, misidentity ਦੇ cases ਹੋਣ, basic civil rights ਦੇ cases ਜੋ ਹਲੇ ਵੀ employment discrimination ਵੱਖ-ਵੱਖ ਚੀਜ਼ਾਂ ਹੁੰਦੀਆਂ, ਉਹਨਾਂ ਦੀ ਗੱਲ ਅਸੀਂ ਕਰ ਰਹੇ ਹਾਂ। But once you kind of streamlined that work, you turned your focus towards the younger generation and involving the younger generation into the political system here, ਭਾਵੇਂ ਉਹ Washington DC ਦੇ ਵਿੱਚ ਹੋਏ, or in other houses of power. So tell me about the Sikh Lead program, because I do want to talk to Puneet ji next, but I want you to kind of tell us a little bit कि ये program ਦੀ ਸ਼ੁਰੂਆਤ ਕਿਸ ਤਰ੍ਹਾਂ ਹੋਈ? Yeah, and we're joined by some remarkable folks here, between Puneet, Tejpal, and Ekjal Dhrup, who are going to talk about the program and really the lived experience, which is going to be fascinating. What I'll
ਥੋੜੀ ਜਿਹੀ ਹਿਸਟਰੀ ਦੇਣ ਲਈ, ਸੋ 2010 ਤਕਰੀਬ we thought of ਸਾਡੇ ਕਮਿਊਨਿਟੀ ਦੇ ਗੈਪਸ ਕੀ ਹੈਗੇ ਜੀ। ਸੋ 9/11 ਤੋਂ ਬਾਅਦ ਅਸੀਂ ਸੋਚ ਰਹੇ ਸੀ okay hey education ਬੜੀ important ਚੀਜ਼ ਹੈਗੀ and then we realized especially post the election of President Obama in 2008 ਸਾਡਾ political power ਕਿੱਥੇ ਹੈਗਾ। Yep. Generally we're really happy with ਛੋਟੀਆਂ ਚੀਜ਼ਾਂ like okay congressman ਜਾਂ assembly member ਸਾਡਾ ਗੁਰਦੁਆਰਾ ਫੋਟੋ ਖਿਚਾ ਲਈ ਉਹ ਗੁਰਦੁਆਰੇ ਆ ਗਏ। Yeah. And there's a place for that. That's important. Ji. And that has meaning. Ji. But that doesn't exercise the true power of the community. And how do we get something to move? If we want to go from here to here, how do we do that? As opposed to just saying, okay, chalo, photo mil gaya sanu. Ji. So with that, we started in 2010 and 2011, the Sick Lead program. They have program the us vele do pillars san. Wow. Pehla si sade Sick Lead National Internship Program. Ji. So ਉਹ ਅਸੀਂ ਹਰ summer ਵਿੱਚ at that time ਪਹਿਲਾ ਵਾਰੀ 2 ਬੱਚੇ ਸੀ ਸਿਰਫ that we would bring young students, young professionals, graduate students to Washington DC to sit in that seat of power, to intern in the White House, to intern in the United States Senate, to intern in the Congress, to intern at other federal agencies. Wow. So that one, they can have that step up when they want to go make policy, when they want to have their careers in this area. जी connections बनते हैं खास करके एक छोटी उम्र ਦੇ ਵਿੱਚ। या ਬਿਲਕੁਲ। ਤੇ ਦੂਜਾ ਅਸੀਂ ਗਵਰਨਮੈਂਟ ਦੇ ਨਾਲ ਸਾਡਾ ਆਇਡੈਂਟੀਟੀ ਤੇ ਸਾਡਾ ਥਿੰਕਿੰਗ ਨੂੰ ਫੈਮਿਲੀਅਰਾਈਜ਼ ਕਰਨ ਵਾਸਤੇ ਬਹੁਤ ਜ਼ਰੂਰੀ ਗੱਲ ਹੈ। Yes. That if you're walking in the halls of Congress or the state capitol and ਤੁਸੀਂ ਦਸਤਾਰ ਦੇ ਨਾਲ ਸਜਾਇਆ ਸੀ, that makes a statement. Absolutely. So following that, then over the last now 10 years, so the second pillar let me talk about is also the leadership development program. So ਅਸੀਂ ਦੇਖਦੇ ਹਾਂ ਹਰ community ਦੇ ਵਿੱਚ they focus ਤੇ ਉਹਦੇ youth ਨੂੰ ਕਿਸ ਤਰ੍ਹਾਂ develop ਤੇ ਵਧਾ ਕੇ ਕਿਸ ਤਰ੍ਹਾਂ ਸਕਦੇ ਹਾਂ। Absolutely. And we realized ਅਸੀਂ investment ਸਾਡੇ younger community or younger ਬੱਚੇ ਦੇ ਨਾਲ younger generation ਦੇ ਨਾਲ invest ਕਰਨ ਲਈ, that way it's not going to pay off in 5 years, ਪਰ 10 ਸਾਲ 15 ਸਾਲ ਤੋਂ ਬਾਅਦ we'll see these young folks get into positions of power. Absolutely. So now in a retrospective, if you look 10 years later, let's see where our internship program students have ended 10 up. years later. This is like ਜਿੱਦਾਂ ਕਹਿੰਦੇ ਨਾ you can get rich or you can build generational wealth. This is the difference. ਤੁਸੀਂ ਜਾਂ ਤਾਂ ਆਪ ਦਾ ਬੈਂਕ ਅਕਾਊਂਟ ਵੱਡਾ ਕਰ ਸਕਦੇ ਹੋ ਜਾਂ ਤੁਸੀਂ ਇਸ ਤਰ੍ਹਾਂ ਆਪਣੀ wealth grow ਕਰ ਸਕਦੇ ਹੋ ਤੁਹਾਡੀ ਅਗਲੀ ਪੀੜ੍ਹੀਆਂ ਲਈ, not just the next generation, generations ਲਈ ਉਹ wealth ਹੋਏ। And this is what Sick Lead is doing in a systemic way. Puneet Kaur ji, you lead this program. Before we get to the wonderful alumni just ਸਾਡੇ ਨਾਲ ਜੁੜੇ ਹਨ, ਉਹਨਾਂ ਦੇ ਕੀ ਵੱਖ-ਵੱਖ endeavors ਹੈਗੇ, tell us a little bit about your role in the program itself. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪੁਨੀਤ ਕੌਰ ਹੈ ਤੇ ਮੈਂ ਸੈਲਡਫ ਵਿੱਚ ਸਿੱਖ ਲੀਡ ਪ੍ਰੋਗਰਾਮ ਦੀ ਪ੍ਰੋਗਰਾਮ ਮੈਨੇਜਰ ਹਾਂ। ਕਵਨੀਤ ਜੀ ਨੇ ਬਹੁਤ ਹੀ ਚੰਗੀ ਤਰ੍ਹਾਂ ਸੈਲਡਫ ਦੇ ਇਤਿਹਾਸ ਬਾਰੇ ਦੱਸਿਆ, ਉਹਨੂੰ ਬਹੁਤ ਚੰਗੀ ਤਰ੍ਹਾਂ ਕੈਪਚਰ ਕੀਤਾ ਹੈ ਤੇ ਮੈਂ ਜਸਟ ਟੀਵੀ ਤੇ ਅਸ਼ਮੀਤਾ ਤੁਹਾਡੀ ਵੀ ਬਹੁਤ ਧੰਨਵਾਦੀ ਹਾਂ ਕਿ ਇਸ ਸੈਗਮੈਂਟ ਦੇ ਰਾਹੀਂ ਅਸੀਂ ਦਰਸ਼ਕਾਂ ਨੂੰ ਸੈਲਡਫ ਦੇ ਕਾਬਲੇ ਤਾਰੀਫ ਉਪਰਾਲਿਆਂ ਬਾਰੇ ਦੱਸ ਸਕਦੇ ਹਾਂ। ਸੈਲਡਫ ਦਾ ਪੂਰਾ ਨਾਂ ਜਿੱਦਾਂ ਕਿ ਤੁਸੀਂ ਜਾਣਦੇ ਹੋ ਸਿੱਖ ਅਮਰੀਕਨ ਲੀਗਲ ਡਿਫੈਂਸ ਐਂਡ ਐਜੂਕੇਸ਼ਨ ਫੰਡ ਹੈ। 25 ਸਾਲਾਂ ਤੋਂ ਲਗਾਤਾਰ ਸੈਲਡਫ ਸਾਡੇ ਸਿੱਖ ਭੈਣ ਭਰਾਵਾਂ ਦੇ ਸਿਵਲ ਰਾਈਟਸ ਤੇ ਰਿਲੀਜੀਅਸ ਫਰੀडम ਵਰਗੇ ਹੱਕਾਂ ਲਈ ਕੰਮ ਕਰਦਾ ਆ ਰਿਹਾ ਹੈ। ਇੰਪਲੋਇਮੈਂਟ ਡਿਸਕ੍ਰਿਮੀਨੇਸ਼ਨ ਤੋਂ ਲੈ ਕੇ ਹੇਟ ਕ੍ਰਾਈਮ ਵਰਗੇ ਮੁੱਦਿਆਂ ਤੇ ਵੀ ਸੈਲਡਫ ਨੇ ਬਹੁਤ ਕੰਮ ਕੀਤਾ ਹੈ। ਉਹਨਾਂ ਸਾਰੇ ਸਿੱਖ ਭੈਣ ਭਰਾਵਾਂ ਨੂੰ ਦੇ ਲਈ ਨਿਸ਼ਪਕਸ਼ ਹੋ ਕੇ ਵਕਾਲਤ ਕੀਤੀ ਹੈ ਜੋ ਆਪਣੇ ਲਈ ਨਹੀਂ ਲੜ ਸਕਦੇ ਸਨ। ਅੱਜ ਅਸੀਂ ਸੈਲਡਫ ਦੀ ਇਸੀ 25 ਸਾਲਾਂ ਦੀ ਕਮਾਈ ਹੋਈ ਇਸ ਵਿਰਸੇ ਨੂੰ, ਮਿਹਨਤ ਨਾਲ ਕਮਾਏ ਹੋਏ ਇਸ ਵਿਰਸੇ ਨੂੰ ਸੈਲੀਬ੍ਰੇਟ ਕਰ ਰਹੇ ਹਾਂ, ਮਨਾ ਰਹੇ ਹਾਂ ਆਪਣੇ ਵਰਚੁਅਲ ਗੈਲਾ ਰਾਹੀਂ, ਜੋ ਕਿ 19 ਦਸੰਬਰ 6 ਵਜੇ ਤੋਂ ਲੈ ਕੇ 7:30 ਵਜੇ ਈਸਟਰਨ ਸਟੈਂਡਰਡ ਟਾਈਮ ਵਿਖੇ ਹੋਵੇਗਾ, ਜਿਹਦਾ ਕਿ ਥੀਮ ਹੈ ਅਨਲੌਕਿੰਗ ਸਿੱਖ ਅਮਰੀਕਨ ਪੋਟੈਂਸ਼ੀਅਲ। ਮਤਲਬ ਕਿ ਸਾਡੇ ਭੈਣਾਂ ਭਰਾਵਾਂ ਲਈ ਕਿ ਉਹਨਾਂ ਦੇ ਕਾਬਲੀਅਤ ਨੂੰ ਕਿਵੇਂ ਸਿਰੇ ਚੜਾਇਆ ਜਾਏ, ਆਪਣੇ ਯੂਥ ਨੂੰ ਕਿਵੇਂ empower ਕੀਤਾ ਜਾਏ। ਤੇ ਇਸ ਪ੍ਰੋਗਰਾਮ ਨੂੰ ਅਟੈਂਡ ਕਰਕੇ ਇਹਦਾ ਹਿੱਸਾ ਬਣ ਕੇ ਤੁਸੀਂ ਸਿੱਖ ਲੀਡ ਪ੍ਰੋਗਰਾਮ ਨੂੰ ਬੜਾਵਾ ਦਿਓਗੇ, ਜੋ ਕਿ 11 ਸਾਲ ਤੋਂ, ਜਿੱਦਾਂ ਕਿ ਕਵਨੀਤ ਜੀ ਨੇ ਕਿਹਾ, ਸਾਡੀ ਜਵਾਨ ਪੀੜ੍ਹੀ, ਸਾਡੇ ਜਿਹੜੇ ਅੱਗੇ ਸਾਡਾ ਫਿਊਚਰ ਹੈ, ਸਾਡਾ ਭਵਿੱਖ ਹੈ, ਉਹਨਾਂ ਨੂੰ
ਉਹਨਾਂ ਨੂੰ ਇੰਟਰਨਸ਼ਿਪਸ ਕਰਾਉਂਦੇ ਸਮਰ ਇੰਟਰਨਸ਼ਿਪਸ ਕਰਾਉਂਦੇ DC ਵਿੱਚ ਰੀਜਨਲ ਲੈਵਲ ਵਿੱਚ ਆਲ ਓਵਰ US ਐਕਚੁਅਲੀ ਤੇ ਇਹਨਾਂ ਪ੍ਰੋਗਰਾਮਾਂ ਰਾਹੀਂ ਬੱਚੇ ਸਰਕਾਰੀ ਦਫ਼ਤਰਾਂ ਵਿੱਚ ਆਪਣੇ ਇੰਟਰਨਸ਼ਿਪਸ ਕਰਦੇ ਹਨ ਫੈਡਰਲ ਏਜੰਸੀਜ਼ ਨਾਲ ਇੰਟਰਨਸ਼ਿਪਸ ਕਰਦੇ ਹਨ ਅਤੇ ਆਪਣੀ ਸਿੱਖ ਕੌਮ ਲਈ ਸੇਵਾ ਪ੍ਰੋਜੈਕਟਸ ਵੀ ਕਰਦੇ ਹਨ ਜਿਹੜੇ ਦੇ ਲਾਈਫ ਪ੍ਰੋਜੈਕਟਸ ਦੈਟ ਯੂ ਨੋ ਤੁਸੀਂ ਇਸ ਸੇਵਾ ਪ੍ਰੋਜੈਕਟਸ ਦੀ ਗੱਲ ਕੀਤੀ ਸਿੱਖ ਕੌਮ ਦੀ ਗੱਲ ਕੀਤੀ ਦੈਟ ਇਜ਼ ਦ ਪਰਫੈਕਟ transition ਜੋ ਸਾਡੇ ਨਾਲ ਇਹ alumni ਜੁੜੀ ਹੈ ਉਹਨਾਂ ਦੇ ਨਾਲ ਹੁਣ ਗੱਲ ਕਰਨ ਦੇ ਲਈ ਪੁਨੀਤ ਜੀ ਮੈਂ ਚਾਹਾਂਗੀ ਜ਼ਰੂਰ ਤੁਸੀਂ ਇਹਨਾਂ ਨੂੰ ਸਾਡੇ ਨਾਲ ਇੱਕ ਨਿੱਘੇ ਤਰੀਕੇ ਦੇ ਨਾਲ ਇੰਟਰੋਡਿਊਸ ਕਰੋ ਬਟ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਸਾਨੂੰ ਰੁਕਣਾ ਪੈ ਰਿਹਾ ਸਾਰਿਆਂ ਨੂੰ ਬੇਨਤੀ ਹੈ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ SALDEF ਦੀ 25ਵੀਂ ਸਾਲਗਿਰਾ ਦੀ ਗੱਲ ਹੋ ਰਹੀ ਹੈ ਅਸੀਂ ਸੈਲੀਬ੍ਰੇਟ ਕਰ ਰਹੇ ਇਸ ਪ੍ਰੋਗਰਾਮ ਦੇ ਵਿੱਚ ਵੀ ਤੁਹਾਡੀ ਵੱਖ ਅਚੀਵਮੈਂਟਸ ਨੂੰ ਐਂਡ ਮੈਂ ਬੱਚਿਆਂ ਤੋਂ ਹੁਣ ਸੁਣਨਾ ਚਾਹੁੰਦੀ ਐਕਸਕਿਊਜ਼ ਮੀ ਆਈ ਕੀਪ ਕਾਲਿੰਗ ਯੂ ਦੈਟ ਯੂ ਆਰ ਯੰਗ ਅਡਲਟਸ you're doing so much good work ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਕਨਵਰਸੇਸ਼ਨ ਇਸ ਤਰ੍ਹਾਂ ਜਾਰੀ ਰਹੇਗੀ ਵਿਊਅਰਸ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ ਤੋਂ ਬਾਅਦ ਸਾਰਿਆਂ ਨੂੰ ਸਵਾਗਤ ਕਰਦੇ ਹਾਂ ਤੁਸੀਂ ਵੇਖ ਰਹੇ ਹੋ ਸਾਡਾ ਸਪੈਸ਼ਲ ਪ੍ਰੋਗਰਾਮ SALDEF ਸੰਸਥਾ ਜੋ ਕਿ ਸਿੱਖ ਰਾਈਟਸ ਲਈ ਸਿਵਲ ਰਾਈਟਸ ਰਿਲੀਜੀਅਸ ਲਿਬਰਟੀਜ਼ ਲਈ ਲੜਦੀ ਹੈ ਤੁਹਾਡੇ ਹੱਕਾਂ ਦੀ ਅਗਵਾਈ ਕਰਦੀ ਹੈ ਇਸ ਮੁਲਕ ਦੇ ਵਿੱਚ ਬਟ ਮੋਸਟ ਇੰਪੋਰਟੈਂਟਲੀ ਜੋ ਇੱਥੇ ਸਾਡੇ ਰਹਿਣ ਵਾਲੇ ਕਮਿਊਨਿਟੀ ਮੈਂਬਰਸ ਹਨ ਤੇ ਸਾਡੀ ਅਗਲੀ ਪੀੜ੍ਹੀਆਂ ਉਹਨਾਂ ਲਈ ਓਪਰਚੁਨਿਟੀਜ਼ ਕ੍ਰੀਏਟ ਕਰ ਰਹੀ ਹੈ ਐਂਡ ਜਿਹਦੇ ਓਪਰਚੁਨਿਟੀ ਦੀ ਗੱਲ ਆਉਂਦੀ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ SALDEF ਦੇ ਵਿੱਚ ਜੋ ਸ਼ੁਰੂ ਹੋਇਆ ਜਿਹਨੂੰ 10 ਸਾਲ ਹੋ ਚੁੱਕੇ ਹੈ ਸ਼ੁਰੂ ਹੋਏ ਨੂੰ ਸਿੱਖ ਲੀਡ ਪ੍ਰੋਗਰਾਮ ਦੇ ਬਾਰੇ ਹੁਣ ਅਸੀਂ ਥੋੜ੍ਹੀ ਜਿਹੀ ਗੱਲ ਕਰਾਂਗੇ ਸਿੱਖ ਲੀਡ ਪ੍ਰੋਗਰਾਮ ਦੇ ਵਿੱਚ ਕੁਝ ਨੌਜਵਾਨ ਸਾਡੇ ਨਾਲ ਜੁੜੇ ਹਨ ਅਲਮਨਾਈ ਜੁੜੇ ਹਨ ਉਹਨਾਂ ਤੋਂ ਮੈਂ ਸੁਣਨਾ ਚਾਹੁੰਦੀ ਹਾਂ ਸਭ ਤੋਂ ਪਹਿਲੇ ਮੈਂ ਸਾਰਿਆਂ ਨੂੰ ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ what a wonderful panel ਨੇਸ਼ਨ ਵਾਈਡ ਤੋਂ ਤੁਸੀਂ ਸਾਡੇ ਨਾਲ ਜੁੜੇ ਹੋ ਕਵਨੀਤ ਜੀ ਕੈਲੀਫੋਰਨੀਆ ਤੋਂ Of course, you're a co-founder of SALDEF. Thank you so much ਤੁਹਾਡੇ ਟਾਈਮ ਲਈ ਤੇ ਤੁਹਾਡੇ ਇਸ ਕੰਮ ਲਈ ਇੰਨਾ ਵਧੀਆ ਤੁਸੀਂ ਇਹ ਕਾਰਜ ਕੀਤਾ ਕਮਿਊਨਿਟੀ ਦੀ ਐਡਵਾਂਸਮੈਂਟ ਲਈ Also from California, Tejpal, Sikh Lead alumni, Ekjot Roop joining us from Kansas, representing the Midwest. And last but not least, ithe sade neighboring state, New Jersey, to Puneet Kaur ji. Welcome back to all of you. Kavneet ji, tusi te Puneet ji ral ke sanu das rahe si कि क्यों लोड़ पई ते की मकसद सीगा जदों SALDEF ने इस Sikh Lead program शुरू किया कि जो इत्थे दे halls of power है भावें वो Senate होए Congress होए where the military makes its decisions the White House the Capitol building उत्थे साडे बच्चे ना कि interact करन ते experience लैन but उत्थे जो सारे मैं कहांगी law makers हैगे policy makers हैं उन्हां नूं भी एक किस्म दी familiarity होए कि दस्तार की हुंदी है सिख स्वरूप की हुंदा सिख कौन हुंदे है I'm so glad that now we get to learn more about this program from a couple of young adults ਜੋ ਕਿ ਇਸ ਪ੍ਰੋਗਰਾਮ ਦਾ ਹਿੱਸਾ ਰਹਿ ਚੁੱਕੇ ਹੈ ਪੁਨੀਤ ਜੀ ਮੈਂ ਚਾਹਾਂਗੀ ਤੁਸੀਂ ਸਾਨੂੰ ਪਲੀਜ਼ ਇਹਨਾਂ ਦੇ ਨਾਲ ਇੰਟਰੋਡਿਊਸ ਕਰੋ ਬਿਲਕੁਲ ਜੀ ਜਿਵੇਂ ਕਿ ਮੈਂ ਕਿਹਾ ਸਾਡੇ ਜਵਾਨ ਪੀੜ੍ਹੀ ਜਿਹੜੀ ਸਾਡੀ ਹੈ ਇਹ ਸਾਡਾ ਭਵਿੱਖ ਹਨ ਤੇ ਮੈਂ ਬੜੇ ਹੀ ਗਰਵ ਨਾਲ ਸਾਡੇ ਦੋ ਸਿੱਖ ਲੀਡ ਪ੍ਰੋਗਰਾਮ ਦੇ ਅਲਮਨਾਏ ਨਾਲ ਦਰਸ਼ਕਾਂ ਦੀ ਵਾਕਫੀਅਤ ਕਰਾਉਣਾ ਚਾਹੁੰਦੀ ਹਾਂ ਜੋ ਕਿ ਤੁਹਾਨੂੰ ਇਸ ਪ੍ਰੋਗਰਾਮ ਸਾਡੇ ਸਿੱਖ ਲੀਡ ਪ੍ਰੋਗਰਾਮ ਬਾਰੇ ਵਿਸਤਾਰ ਵਿੱਚ ਦੱਸਣਗੇ ਜੀ ਪਹਿਲੇ ਆ ਰਹੇ ਨੇ ਤੇਜਪਾਲ ਸਿੰਘ ਤੇ ਨਾਲ ਹੀ ਏਕਜੋਤ ਰੂਪ ਕੌਰ Wonderful. Well, welcome to both of you, Tejpal, Ekjot Roop. You guys, you know, Sadi Gal program to pehle thodi ji ho rahi si. You're working on such amazing things. Mainu inna like proud महसूस हो रहा है. You know, सुन के it makes us so hopeful for the future, right? अगर तुसी इन्नी छोटी उम्र च इदां दे काम कर रहे हो साडी future इस मुल्क दे विच at least बहुत ही bright है. So thank you for that. Ekjot Roop, I'd like to start with you. Sab to pehle, before we kind of get to what you're doing now and what your plans are for the future and your exciting project that we'll talk about, tell us ਤੁਹਾਡਾ experience ਕਿੱਦਾਂ ਰਿਹਾ ਇਸ Sikh Lead program ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ੁਰੂ ਤੋਂ I think Sikh Lead program ਜਦੋਂ ਮੈਂ ਪਹਿਲਾਂ ਸੁਣਿਆ ਹੀ I was like very surprised ਇੱਦਾਂ ਦਾ ਕੋਈ program ਤੇ ਮੈਂ ਤੇ ਪਹਿਲਾਂ ਕਦੀ ਸੁਣਿਆ ਨਹੀਂ you know you have internships very low scale ਦੇ ਜਿਹੜੇ ਹੁੰਦੇ ਆ for ਜਿਹੜੇ like small community ਲਈ ਨਹੀਂ ਤੇ ਹੁੰਦੇ like a little bit more regional stuff like that but ਜਿਹੜੀ Sikh Lead internship ਤੇ ਜਦੋਂ ਮੈਂ ਸੁਣਿਆ ਵੀ ਹੀ ਮੈਂ ਤੇ ਹੈਰਾਨ ਆ ਕਿ
ਅੱਛਾ ਇਦਾਂ ਦੀ ਵੀ internship ਹੈਗੀ ਆ ਸਾਡੇ ਆਪਣਿਆਂ ਦੀ ਵੀ internship ਹੈਗੀ ਆ where I learned a lot more after that when I started I learned a lot more after but ਜਿੱਦਾਂ Sikh community the internship ਹੈਗੀ ਆ ਕਿ I have mentors and peers from the Sikh community who are teaching me and kind of working as a guiding hand ਕਿ I've been where you are ਮੈਂ ਸਮਝਦਾ ਹਾਂ but this is what you're supposed to do or ਜੇ ਤੁਹਾਡੇ ਕੋਈ question ਹੈਗੇ any dreams that you have we're here for you we're here to support you and to really bring you forward. Wow. You know, it's so good to hear that because ਇਹੋ ਜਿਹੀ guidance it's great ਸਾਡੀ community ਦੇ ਵਿੱਚ you know ਅਕਸਰ ਪਾਈ ਜਾਂਦੀ ਹੈ but to get it in a formal way ਜਿੱਥੇ ਜੋ ਇੱਥੇ ਦੇ once again systems ਹੈਗੇ ਉਹਨਾਂ ਦੇ ਵਿੱਚ ਜਦੋਂ ਤੁਹਾਨੂੰ ਇੱਦਾਂ ਦੀ guidance ਮਿਲਦੀ ਹੈ I can't imagine the kind of opportunities it creates. ਤੇਜਪਾਲ ਤੁਹਾਡੇ experience ਬਾਰੇ ਮੈਂ ਜਾਣਨਾ ਚਾਹਾਂਗੀ what was the biggest takeaway that you left the program with your alumni ਤੁਸੀਂ ਇਸ program ਦੇ ਵਿੱਚ ਹਿੱਸਾ ਲੈ ਚੁੱਕੇ ਹੋ for folks that are listening ਜੋ ਸ਼ਾਇਦ consider ਕਰ ਰਹੇ ਹਨ that maybe we should participate what can you share with them about your experience? ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਲਈ ਸਭ ਤੋਂ ਵੱਡੀ ਗੱਲ ਇਹੀ ਸੀ ਕਿ ਜਿਹੜੀ ਸਾਡੀ ਰਿਲੇਸ਼ਨਸ਼ਿਪ ਬਣੀ ਸੀ SALDEF ਤੇ ਸਟਾਫ ਦੇ ਨਾਲ ਤੇ ਜਿਹੜੀ ਗਾਈਡੈਂਸ ਸਾਨੂੰ ਮਿਲੀ ਸੀ SALDEF ਤੇ ਸਟਾਫ ਨਾਲ ਇਹੀ ਸਭ ਤੋਂ ਵੱਡੀ ਗੱਲ ਸੀ ਮੇਰੇ ਲਈ ਕਿਉਂਕਿ ਜਦੋਂ ਮੈਂ ਪਹਿਲਾਂ ਆਇਆ ਸੀ ਪ੍ਰੋਗਰਾਮ 'ਚ 2015 'ਚ ਮੇਰਾ ਸ਼ੌਂਕ ਹੀ ਸੀ ਕਿ ਮੈਂ ਤਾਂ ਲਾਅ ਸਕੂਲ ਜਾਣਾ ਸੀ ਸਿਵਲ ਜਾਂ ਹਿਊਮਨ ਰਾਈਟਸ ਲਾਅ ਦੇ ਵਿੱਚ ਮੇਰਾ ਇਹ ਸ਼ੌਂਕ ਸੀ ਤੇ ਫਿਰ ਮੈਂ ਇੱਕ ਦਿਨ ਬਹਿ ਕੇ ਮੈਂ SALDEF ਦੇ ਆਫਿਸ ਗਿਆ ਸੀ ਲੰਚ ਲਈ ਤੇ ਉਹਨਾਂ ਦੇ ਜੋ ਵਕੀਲ ਸੀ ਉੱਥੇ ਤੇ ਅਸੀਂ ਉੱਦਾਂ ਹੀ ਗੱਲਾਂ ਬਾਤਾਂ ਕਰਨ ਲੱਗ ਪਏ ਤੇ ਅਸੀਂ ਫਿਰ ਮੇਰਾ ਜਿਹੜਾ ਸ਼ਹਿਰ ਆ ਇੱਥੇ ਸਟਾਕਟਨ ਅਸੀਂ ਸਟਾਕਟਨ ਬਾਰੇ ਗੱਲ ਕਰਨ ਲੱਗ ਪਏ ਤੇ ਜਿਹੜਾ ਸਟਾਕਟਨ ਗੁਰੂ ਘਰ ਦਾ ਇਤਿਹਾਸ ਆ ਉਹਦੇ ਬਾਰੇ ਗੱਲ ਕਰਨ ਲੱਗ ਪਏ ਤੇ SALDEF ਦੇ ਵਕੀਲ ਨਵਦੀਪ ਸਿੰਘ ਉਸ ਸਮੇਂ ਸੀ ਤੇ ਉਹਨਾਂ ਨੂੰ ਵੀ ਉਹ ਵੀ ਕਾਫੀ ਇਤਿਹਾਸ ਦੇ ਉੱਪਰ ਕਾਫੀ ਸ਼ੌਂਕੀ ਸੀ ਤੇ ਅਸੀਂ ਗੱਲਬਾਤ ਕਰਨ ਲੱਗ ਪਏ ਤੇ ਉਹਨਾਂ ਨਾਲ ਗੱਲ ਕਰਦਿਆਂ ਫਿਰ ਉਹਨਾਂ ਨੇ ਬਾਅਦ ਚ ਮੈਨੂੰ ਇੱਕ ਹੋਰ ਉਹਨਾਂ ਦੇ ਜੇ ਦੋਸਤ ਨਾਲ ਇੰਟਰੋਡਿਊਸ ਕੀਤਾ ਜਿਹੜੇ ਏਸ਼ੀਅਨ ਅਮਰੀਕਨ ਹਿਸਟੋਰਿਕ ਪ੍ਰੈਜ਼ਰਵੇਸ਼ਨ ਦੇ ਫੀਲਡ ਚ ਹੈਗੇ ਸੀ ਜੀ ਤੇ ਉਸ ਸਮੇਂ ਬਾਅਦ ਜਦੋਂ ਅਸੀਂ ਗੱਲ ਕਰਨ ਲੱਗ ਪਏ ਕਿ ਇਤਿਹਾਸ ਸਾਨੂੰ ਜਿਵੇਂ ਕਵਨੀਤ ਜੀ ਨੇ ਕਿਹਾ ਸੀ ਕਿ ਸਾਡੇ ਜਿਹੜੇ ਗੈਪਸ ਹੈਗੇ ਕਮਿਊਨਿਟੀ ਚ ਉਹਨਾਂ ਨੇ ਉਹ ਗੈਪਸ ਲੱਭੇ ਸੀ ਤੇ ਇਹੀ ਫਿਰ ਨਵਦੀਪ ਨਾਲ ਗੱਲਬਾਤ ਕਰਕੇ ਅਸੀਂ ਇੱਕ ਇਹ ਗੈਪ ਲੱਭਿਆ ਕਮਿਊਨਿਟੀ ਚ ਕਿ ਸਾਡੇ ਵਕੀਲ ਤਾਂ ਹੈਗੇ ਬਹੁਤ ਤੇ ਵਕੀਲ ਚਾਹੀਦੇ ਆ ਡਾਕਟਰ ਹੈਗੇ ਆ ਇੰਜੀਨੀਅਰ ਬਹੁਤ ਹੈਗੇ ਆ ਬਿਜ਼ਨਸਮੈਨ ਬਹੁਤ ਹੈਗੇ ਪਰ ਜਿਹੜੇ ਸਾਡੇ ਇਤਿਹਾਸ ਸੰਭਾਲਦੇ ਆ ਤੇ ਖੋਜ ਕਰਦੇ ਆ ਤੇ ਉਹਨੂੰ ਪ੍ਰਮੋਟ ਕਰਦੇ ਆ ਉਹ ਬੰਦੇ ਬਹੁਤ ਘੱਟ ਆ ਸਾਡੀ ਕਮਿਊਨਿਟੀ ਤੇ ਉਹਦੀ ਲੋੜ ਆ ਤੇ ਫਿਰ ਹੌਲੀ ਗੱਲਬਾਤ ਕਰਦਿਆਂ ਮੈਂ ਫਿਰ ਲਾਅ ਸਕੂਲ ਤੋਂ ਲੈ ਕੇ ਮੈਂ ਹੁਣ PhD ਕਰਨ ਲੱਗ ਪਿਆ ਤੇ ਇਹ ਸਭ ਕੁਝ ਜਿਹੜੀ ਦੇਣ ਸੀ ਇਹ ਸਾਰਾ ਕੁਝ ਜੋ ਜਿਹੜੇ ਮੇਰੀ ਰਿਲੇਸ਼ਨਸ਼ਿਪ ਬਣੀ ਸੀ SALDEF ਦੇ ਨਾਲ ਇਹ ਜੇ SALDEF ਦੇ ਸਟਾਫ ਦੇ ਨਾਲ ਇਹ ਉਹਨਾਂ ਦੇ ਨਾਲ ਹੀ ਹੋਇਆ ਤੇ ਹੁਣ ਵੀ ਅੱਜ ਤੱਕ ਹੀ ਜਿਹੜੀ ਰਿਲੇਸ਼ਨਸ਼ਿਪ ਮੈਂ ਬਣਾਈ ਸੀ SALDEF ਦੇ ਸਟਾਫ ਨਾਲ ਅੱਜ ਤੱਕ ਵੀ ਕਾਫੀ ਵਧੀਆ ਰਿਲੇਸ਼ਨਸ਼ਿਪ ਹੈਗੀ ਆ ਸੋ ਸਭ ਤੋਂ ਵੱਡੀ ਗੱਲ ਇਹ ਮੈਨੂੰ ਲੱਗੀ ਸੀ ਕਿ ਸਟਾਫ ਇਹ ਨਹੀਂ ਦੇਖਦੇ ਕਿ ਹਾਂਜੀ ਅਸੀਂ ਇਹਨਾਂ ਨੂੰ ਇੱਕ ਪ੍ਰੋਗਰਾਮ 'ਚ ਪਾ ਕੇ ਅਸੀਂ ਸਾਡੀ ਆਪ ਪ੍ਰਮੋਟ ਕਰੀਏ ਇਹ ਨਹੀਂ ਸਾਡੇ ਨਾਲ ਬਹਿ ਕੇ ਗੱਲਬਾਤ ਕਰਦੇ ਆ ਤੇ ਫਿਰ ਸਾਨੂੰ ਪ੍ਰਮੋਟ ਕਰਦੇ ਆ ਜਿਹੜੀ ਅਗਲੀ ਪੀੜ੍ਹੀ ਨੂੰ ਪ੍ਰਮੋਟ ਕਰਦੇ ਆ ਨਾ ਕਿ ਸਿਰਫ ਅਗਲੀ ਪੀੜ੍ਹੀ ਨੂੰ ਪ੍ਰਮੋਟ ਕਰਦੇ ਆ ਬਟ you know they're supporting your projects right you have some really exciting projects ਇੱਕ ਜੋ ਤੁਸੀਂ ਮੈਨੂੰ ਦੱਸ ਰਹੇ ਸੀ about yours and I want ਕਿ ਤੁਸੀਂ ਇਹ ਖਬਰ ਇਸ project ਬਾਰੇ ਜਾਣਕਾਰੀ ਸਾਡੇ viewers ਨਾਲ ਵੀ share ਕਰੋ you were telling me you're getting a lot of support SALDEF ਵੱਲੋਂ ਇਹਦੇ ਲਈ what are you working on and ਮੈਂ viewers ਨੂੰ remind ਕਰਨਾ ਚਾਹੁੰਦੀ ਹਾਂ ਕਿ ਤੁਹਾਡੀ ਉਮਰ ਸਿਰਫ 19 ਸਾਲਾਂ ਦੀ ਹੈਗੀ I'm so excited to hear about this project please ਸਾਨੂੰ ਦੱਸੋ Hanji, so starting the beginning of next year, meri ek kitab release honi hai. It's called For the Sake of It. It's a dystopian science fiction novel where the main character is a Sikh American girl named Meher. Oh, you know, the star se jandi hai, odi pura parivar Sikh parivar hai, you know, and so the book itself is set in the aftermath of World War III. Sort of Meher nu follow kardi hai, but when it ties into SALDEF and Sikh Lead, the community that I got from Sikh Lead, knowing that there are other people like me all over the nation and getting support from them, getting support from mentors,
that have been doing this for so much longer, like much longer than I've even been alive. Getting support for them has really just meant the world. It's amazing, you're right, when you जो ਤੁਸੀਂ ਇੱਦਾਂ ਇਸ ਗੱਲ ਨੂੰ ਰੱਖਦੇ ਹੋ ਕਿ ਇਹ ਜੋ ਸੰਸਥਾ ਹੈਗੀ ਤੁਹਾਡੇ ਤੋਂ ਵੀ ਪੁਰਾਣੀ ਹੈ and look at the work that you're doing today ਸਾਨੂੰ ਕਿੰਨੀ ਜਿੱਦਾਂ ਕਹਿੰਦੇ ਨਾ ਇੱਕ ਵਾਰੀ ਫਿਰ inspiration feel ਹੁੰਦੀ ਹੈ ਆਉਣ ਵਾਲੀ ਪੀੜ੍ਹੀਆਂ ਲਈ Tejpal, you're working on an awesome project as well, something I personally love hearing about. ਤੁਹਾਡਾ ਕੀ ਕੰਮ ਸਾਈਡ ਤੇ ਚੱਲ ਰਿਹਾ? You have a wonderful non-profit that you're working on. ਇਹਦੇ ਬਾਰੇ ਸਾਨੂੰ ਦੱਸੋ। ਹਾਂਜੀ ਜਿਵੇਂ ਮੈਂ ਕਿਹਾ ਸੀ ਕਿ 2015 ਜਦੋਂ ਮੈਂ ਸਿੱਖ ਲੀਡ ਇੰਟਰਨ ਸੀ ਉਦੋਂ ਗੱਲਬਾਤ ਕਰਦੇ ਸੀ ਸਾਲਡਫ ਦੇ ਸਟਾਫ ਦੇ ਨਾਲ ਤੇ ਇਤਿਹਾਸ ਬਾਰੇ ਗੱਲਬਾਤ ਹੁੰਦੀ ਸੀ ਕਿ ਜੇ ਸਾਡਾ ਇਤਿਹਾਸ ਜੇ ਅਸੀਂ ਪੰਜਾਬ ਵੱਲ ਦੇਖਦੇ ਆ ਜਾਂ ਇੱਥੇ ਅਮਰੀਕਾ 'ਚ ਵੀ ਦੇਖਦੇ ਆ ਅਸੀਂ ਇਤਿਹਾਸ ਘੱਟ ਹੀ ਸੰਭਾਲਦੇ ਆ ਜਾਂ ਇਤਿਹਾਸ ਬਾਰੇ ਘੱਟ ਹੀ ਗੱਲਬਾਤ ਕਰਦੇ ਆ ਪਰ ਜੇ ਅਸੀਂ ਸਾਡੀ ਜਿਹੜੀ ਮੋਟੀਵੇਸ਼ਨ ਦੇਖਦੇ ਆ ਸਾਡੀ ਮੋਟੀਵੇਸ਼ਨ ਇਤਿਹਾਸ ਤੋਂ ਹੀ ਆਉਂਦੀ ਆ ਸੋ 2015 ਤੋਂ ਲੈ ਕੇ ਫਿਰ ਮੈਂ ਤਾਂ ਇਹੀ ਮੇਰਾ ਫੋਕਸ ਬਣ ਗਿਆ ਸੀ ਤੇ ਫਿਰ ਐਸੇ ਸਮਰੀ ਕੁਝ ਕੁ ਮਹੀਨੇ ਪਹਿਲਾਂ ਜੇ ਸਾਲਡਫ ਦੇ ਮੈਂਬਰ ਦੇ ਨਾਲ ਮੈਂ ਗੱਲਬਾਤ ਕੀਤੀ ਸੀ 2015 ਚ ਦੁਬਾਰਾ ਸਾਡੀ ਗੱਲਬਾਤ ਹੋਈ ਸੀ ਸਮਰ ਚ ਤੇ ਉਹਨਾਂ ਦੇ ਨਾਲ ਹੀ ਫਿਰ ਅਸੀਂ ਸਿੱਖ ਅਮਰੀਕਨ ਹਿਸਟਰੀ ਪ੍ਰੋਜੈਕਟ ਸ਼ੁਰੂ ਕੀਤੀ ਸੀ ਤੇ ਸਾਲਡਫ ਨੇ ਪੂਰੀ ਸਪੋਰਟ ਕੀਤੀ ਸੀ ਫੁੱਲ ਸਪੋਰਟ ਦਿੱਤੀ ਸੀ ਤੇ ਇਹੀ ਹੈ ਕਿ ਅਸੀਂ ਜਿਵੇਂ ਮੈਂ ਕਿਹਾ ਸੀ ਕਿ ਉਹ ਸਾਨੂੰ ਇੱਕ ਸਮਰ ਲਈ ਨਹੀਂ ਸਪੋਰਟ ਕਰਦੇ ਫਿਰ ਬਾਅਦ ਚੋਂ ਜੇ ਜੋ ਕੁਝ ਅਸੀਂ ਕਰਨਾ ਚਾਹੁੰਦੇ ਆ ਜਿਸ ਫੀਲਡ ਅਸੀਂ ਕਰਨਾ ਚਾਹੁੰਦੇ ਆ ਸਾਨੂੰ ਸਪੋਰਟ ਦਿੰਦੇ ਆ Wow, that is wonderful to hear. You know, SALDEF ਦੇ ਵੱਖ-ਵੱਖ ਟੀਮ ਮੈਂਬਰਸ ਦੇ ਨਾਲ ਸਪੋਰਟਰਸ ਦੇ ਨਾਲ ਸਾਡੀ ਲਗਾਤਾਰ ਇਸ ਪ੍ਰੋਗਰਾਮ ਦੇ ਵਿੱਚ ਗੱਲ ਹੁੰਦੀ ਰਹਿੰਦੀ ਹੈ ਇਟਸ ਆਲਵੇਜ਼ ਅ ਡਿਫਰੈਂਟ ਫੇਸ ਕੁਝ ਤੁਹਾਡੇ ਟੀਮ ਮੈਂਬਰਸ ਬਾਰ-ਬਾਰ ਆ ਕੇ ਸਾਡੇ ਨਾਲ ਜੁੜਦੇ ਆ ਬਟ ਆਈ ਲਵ ਜਦੋਂ ਨਵੇਂ ਚਿਹਰੇ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਥੋੜ੍ਹਾ ਜਿਹਾ ਆਪਦਾ ਐਕਸਪੀਰੀਅੰਸ ਸ਼ੇਅਰ ਕਰਦੇ ਐਂਡ ਇਸ ਮੌਕੇ 'ਤੇ ਜਦੋਂ ਅਸੀਂ 25ਵੀਂ ਸਾਲਗਿਰਾ ਮਨਾ ਰਹੇ ਹਾਂ ਇਸ ਸੰਸਥਾ ਦੀ ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਖਾਸ ਕਰਕੇ ਤੁਸੀਂ ਤੇਜਪਾਲ ਤੇ ਇਕਜੋਤ ਰੂਪ ਸਾਡੇ ਨਾਲ ਜੁੜ ਕੇ ਤੁਸੀਂ ਸਾਨੂੰ ਦੱਸ ਰਹੇ ਹੋ ਕਿਸ ਤਰ੍ਹਾਂ ਦੇ ਪ੍ਰੋਜੈਕਟਸ ਆਈਮ ਸ਼ੋਰ ਆਮ ਕੌਨਫੀਡੈਂਟ ਕਿ ਨਾ ਕਿ ਸਿਰਫ SALDEF ਪਰ ਸਾਡੀ ਪੂਰੀ ਕਮਿਊਨਿਟੀ ਦੀ ਸਪੋਰਟ ਹੈਗੀ ਤੁਹਾਨੂੰ ਦੋਨਾਂ ਨੂੰ ਵੀ ਲੁੱਕ ਫੋਰਵਰਡ ਟੂ ਸੀਇੰਗ ਕਿ ਤੁਸੀਂ ਹੋਰ ਕੀ ਕੁਛ ਕਰਦੇ ਹੋ and good luck with everything. Kavneet ji, just in closing, I'd love to get some more thoughts from you. ਤੁਹਾਡੇ ਕੀ ਵਿਚਾਰ ਹਨ? You know, we've talked a lot about the past and ਅੱਜ ਦੀ ਡੇਟ ਤੱਕ ਕੀ ਕੁਛ accomplishments ਕੀ ਕੁਛ ਸਫਲਤਾਵਾਂ ਪ੍ਰਾਪਤ ਕੀਤੀਆਂ SALDEF ਨੇ ਆਉਣ ਵਾਲੇ 25 ਸਾਲਾਂ ਦੇ ਵਿੱਚ ਕੀ ਉਮੀਦ ਤੁਸੀਂ ਰੱਖਦੇ ਹੋ ਤੇ ਕਮਿਊਨਿਟੀ ਲਈ ਤੁਹਾਡੇ ਕੀ ਕਾਲ ਟੂ ਐਕਸ਼ਨ ਹੈਗਾ ਕਵਨੀਤ ਜੀ? Yeah, ਬਿਲਕੁਲ, thank you so much. I think future they can let's look at ਅਸੀਂ ਹੁਣ ਕਿੱਥੇ so ਸਾਡੇ sick lead the graduates ਕਿੱਥੇ ਪਹੁੰਚ ਗਏ ਹੁਣ we can think of we have a sick woman, 2 actually sitting in the National Security Council in the White House. We have a sick man who's sitting in the city council here in Lodi, California. We have a sick woman who is an assistant attorney general here in California. We have someone who just stopped working for Nancy Pelosi in the House, another young woman who is just finishing a 1-year fellowship working with Senator Feinstein. And then we have elected officials kind of in smaller places. So, sada progress ho raha hai. We're seeing these young folks step into things that were unheard of even 5 years ago. So there's the impact. Then what I say 25 years from now is more of this. A Sikh elected to federal office, a Sikh serving in the United States Congress, right? That's not a pipe dream. That's something that we can see. To be able to say that we've got a true political power behind us. And this isn't about jo tusi Democrat hage ya Republican hage, but sada community the voice ki hage. And ਅਸੀਂ influence ਕਿਸ ਤਰ੍ਹਾਂ ਕਰ ਰਹੇ ਹਾਂ ਜਾਂ ਅਸੀਂ ਕੋਈ elected officials ਨੂੰ ਕਿਸ ਤਰ੍ਹਾਂ I don't want to say manipulate's not the right word, but ਅਸੀਂ ਉਹਨੂੰ direct ਕਿਸ ਤਰ੍ਹਾਂ ਕਰਨਾ ਚਾਹੀਦਾ How can we say, look, we can give you support, ਸਾਡਾ community ਦੇ ਕੋਲ ਵੀ resources ਹੈਗੇ ਪਰ ਤੁਸੀਂ ਇਹ 2-3 ਚੀਜ਼ਾਂ ਨੂੰ advance ਵੀ ਕਰਨਾ ਸਾਡੇ ਵਾਸਤੇ ਤੇ then I think finally the call to action is this. You've seen ਸਾਡਾ results ਕੀ ਹੈਗੇ ਸਾਡੇ amazing young generation ਕੀ ਕਰ ਰਹੇ ਤੁਸੀਂ ਸਾਡੇ ਨਾਲ ਜੁੜੋ ਸਾਡੇ email list ਤੇ join ਕਰੋ ਸਾਡਾ ਕੋਈ programs ਹੈਗੇ ਨੂੰ enlist ਕਰੋ ਅਸੀਂ ਇਸ ਸਾਲ ਪੁਨੀਤ ਭੈਣ ਜੀ ਦੱਸ ਰਹੇ ਸੀ we had 81 students across the country ਤੇ 17 state so ਇਹ ਸਾਡੇ staff ਹੈਗੇ ਪਰ ਬੜੇ ਮਿਹਨਤ ਹੈ
even local areas, ਜਿੱਥੇ Kansas ਜਾਂ Iowa ਜਾਂ New Mexico, Florida, wherever we are, ਜੀ ਉਹ local ਬੰਦੇ mentors ਦੇ ਵਾਸਤੇ ਚਾਹੀਦੇ, so ਉਹ ਵੀ sign up ਕਰੋ. there And is then last so but not- much ਹਾਂਜੀ please go ahead. Last but not least, I would say ਸਾਡਾ gala ਹੋ ਰਿਹਾ, as Panji said, Of course. December 19th 6:30 ਵਜੇ ਤੁਸੀਂ join ਕਰੋ, ਸੁਣੋ ਸਾਡਾ stories ਕੀ ਹੈਗੇ, and then ਉਸ ਤੋਂ ਬਾਅਦ ਤੁਸੀਂ ਸੋਚ ਲਓ ਤੁਹਾਡਾ support ਕਿਸ ਤਰ੍ਹਾਂ ਹੋ ਸਕਦਾ, ਜੇ ਜੀ। ਤੁਹਾਡਾ ਪੈਸੇ ਦੇ ਨਾਲ, ਤੁਹਾਡਾ time ਦੇ ਨਾਲ, ਜਾਂ ਤੁਹਾਡਾ thinking ਦੇ ਨਾਲ. I love it all. ਇੱਕ ਵਾਰੀ ਫਿਰ SALDEF ਸੰਸਥਾ Sikh American Legal Defense and Education Fund ਦੀ 25ਵੀਂ ਸਾਲਗਿਰਾ ਮਨਾਉਣ ਲਈ ਵਰਚੁਅਲ ਗੈਲਾ ਰੱਖਿਆ ਜਾ ਰਿਹਾ ਹੈ 19 ਤਰੀਕ ਨੂੰ ਸ਼ਾਮ 6 ਵਜੇ ਈਸਟਰਨ. ਵੈਬਸਾਈਟ ਸਕਰੀਨ ਤੇ ਲਿਖੀ ਹੋਈ ਹੈ saldef.org. ਜ਼ਰੂਰ ਤੁਸੀਂ ਜਾ ਕੇ ਇਸ ਗੈਲਾ ਦੇ ਵਿੱਚ ਵੀ ਹਿੱਸਾ ਲੈ ਸਕਦੇ ਹੋ. ਅਗਰ ਤੁਸੀਂ ਹੋਰ ਕਿਸੇ ਤਰ੍ਹਾਂ ਸਪੋਰਟ ਕਰਨੀ ਹੈ ਜਾਂ ਹਿੱਸਾ ਲੈਣਾ ਹੈ, ਆਪਦੇ ਬੱਚਿਆਂ ਨੂੰ ਸ਼ਾਇਦ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਸ਼ਾਮਿਲ ਕਰਨਾ ਹੈ, ਵੈਬਸਾਈਟ ਨੂੰ ਵਿਜ਼ਿਟ ਕਰ ਸਕਦੇ ਹੋ. ਥੈਂਕ ਯੂ ਐਵਰੀਵਨ ਫॉर ਜੁਆਇਨਿੰਗ ਅਸ. ਤੁਹਾਨੂੰ ਵੀ ਤੇ ਪ੍ਰੋਗਰਾਮ ਦੇ ਬਿਗਿਨਿੰਗ ਦੇ ਵਿੱਚ ਮਨਜੀਤ ਸਿੰਘ ਜੀ, ਕਿਰਨ ਕੌਰ ਗਿੱਲ ਜੋ ਕਿ ਐਗਜ਼ੀਕਟਿਵ ਡਾਇਰੈਕਟਰ ਹਨ, who this year only was in the same room as President Biden, Vice President Kamala Harris, ਜਦੋਂ ਉਹ Asian Americans ਦੀ ਗੱਲ ਕਰ ਰਹੇ ਸੀ. Such a proud moment. So I'm so glad ਕਿ ਤੁਸੀਂ ਸਾਡੇ ਸਾਰੇ ਨਾਲ ਜੁੜੇ ਹਨ. ਇੱਕ ਵਾਰੀ ਫਿਰ congratulations, 25 years, it's amazing. Have a good rest of your evening and good luck on the gala. ਸਤਿ ਸ਼੍ਰੀ ਅਕਾਲ. ਸਤਿ ਸ਼੍ਰੀ ਅਕਾਲ ਜੀ. ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ. ਸਾਡੇ ਲਈ, ਸਾਡੇ ਗੈਸਟ ਲਈ ਜਾਂ SALDEF ਲਈ ਅਗਰ ਤੁਸੀਂ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਰੱਖਣਾ ਚਾਹੁੰਦੇ ਹੋ, ਜ਼ਰੂਰ ਤੁਸੀਂ ਸਾਨੂੰ ਲਿਖ ਸਕਦੇ ਹੋ info@justbroadcasting.com, ashmita@justbroadcasting.com. ਮੈਂ ਜਾਂਦੇ ਹੁੰਦੇ ਸਿਰਫ ਇੱਕ ਚੀਜ਼ ਹੀ ਕਵਾਂਗੀ, ਕੋਈ ਵੀ ਹੱਕ ਤੇ ਕੋਈ ਵੀ ਚੰਗੀ ਚੀਜ਼ ਆਪਣੇ ਆਪ ਨਹੀਂ ਹੁੰਦੀ, ਉਹਦੇ ਪਿੱਛੇ ਬਹੁਤ ਮਿਹਨਤ ਲੱਗਦੀ ਹੈ, ਤੇ ਜੋ ਮਿਹਨਤ ਕਰ ਰਹੇ ਹੈ ਜਾਂ ਤਾਂ ਉਹਨਾਂ ਨੂੰ ਸਪੋਰਟ ਕਰੋ, ਉਹਨਾਂ ਦੇ ਬਾਰੇ ਜਾਣਕਾਰੀ ਪਾਓ, ਜਾਂ ਉਸ ਮਿਹਨਤ ਵਿੱਚ ਆਪ ਇਨਵੋਲਵ ਹੋਵੋ, ਤਾਂ ਕਿ ਤੁਹਾਡੇ ਲਈ, ਤੁਹਾਡੀ ਅਗਲੀ ਪੀੜ੍ਹੀਆਂ ਲਈ ਇਹ ਇੱਕ ਹੱਕ ਦੀ ਲੜਾਈ ਨਾ ਹੋਏ, ਬਟ ਇੱਕ ਲਗਜ਼ਰੀ ਹੋਏ. ਵਨਸ ਅਗੇਨ ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ. ਹੁਣ ਸਾਨੂੰ ਦਿਓ ਇਜਾਜ਼ਤ. ਸਤਿ ਸ਼੍ਰੀ ਅਕਾਲ.